ਇਧਰ ਗਾਗ ਡਿੱਗੀ ਜਾਂਦੇ ਆ ਆਪਣੇ ਉਹਨੇ ਵੇਖ ਕੇ ਹੀ ਨਹੀਂ ਗਿਆ ਜੀ ਆ ਇਹਨੂੰ ਬਲੌਗ ਬਖਾਇਆ ਕਰਨੇ ਬਾਜ ਦਾ ਵੱਡਾ ਆ ਗਿਆ ਸੰਦੀਪ ਕੁੜੀ 50,000 ਦੀ ਆਈ ਏ ਇਹ ਚੀਜ਼ ਤੇ ਪੈਸੇ ਨਾ ਖਰਾਬ ਕਰੇ ਦੂਜਾ ਡਬ पिंड मेनू जान नहीं देने दे कपड़े लैके दो सवेरे बंद है रात सड़कां ते खज्जल हुंदा रहूंगा ते काम ते पिंड अपना कोई बाला है नहीं बस कद्दू वाले ब्लॉग बनाउणे आ जिन्हां चिर वील नहीं पैंदी उन्हां चिर आपां बनाउणे नहीं है ना एक मीं बहुत ज्यादा पै गया पिंड भी हरमन कहण डिया कहिंदा कि पानी ओ ऐ पानी ओ पानी आ पिया कम पया उत्तों दी पानी हो गया लाओ साहब किन्ना मीं पिया चाहे कोई नहीं पिंड एक दो दिन लेट चल जांगे अज शाम नूं चल जांगे उदां एक दो कम इत्थे हैगे मैं चलो उहने बेड़ लांगे अज उदों तों बाद चलांगे पिंड नूं ते बाकी हुण चलदे आं गुरद्वारा साहिब तों करदे आं शुरुआत ब्लॉग दी जिहड़े भरा नवें जुड़े आ अपने चैनल ते चैनल नूं कर लो सबसक्राइब लाइक कर दो घैंट जां कमेंट कर दो मैं कमेंट दा रिप्लाई करना कीता नहीं हुण करन लगा बाई ने बड़ा सोहना कमेंट कीता कहिंदा कि बाई सवेर तो लैके शाम तक तेरे विच एनर्जी बड़ी रहिंदी है तेरे नाल दे बंदे थोड़ा डाउन चल जांदे आ जान मेरी इहदा कारण इक्को इक पता की आ उह मालक सच्चे पातशाह जिहदे घर घर आपां रोज़ जांदे आ ना सारा कुछ शुरू कराउंदा वा ते आपां नहीं शुरुआत थी तकरीबन उस मालक दे घर तो हुंदी आ अपने ब्लॉग दी शुरुआत चलदे आ फिर बाकी ना अज जिम शुरू करना यार ते जिम अज दा दिन फिर यार मैनूं कपड़े भी होर लैणे पैणे कपड़े सिर्फ मैं 2 सूट लै गया चल भाई लै जा थल्ले ऐसे नहीं करते भाई जिम वाले कपड़े लेने पैने जिम वाले बूट भी छिंद लेने पैने जिहड़े बूट पिंडों लैके आए होर हिसाब दे खड़ोचे जे आ पर जिम च नहीं पैने ते पहिलां गुरुद्वारा साहिब चलदे आ फिर पेट पूजा करदे आ फिर उस तों बाद अगली कारवाई पाउंदे आ की माहौल बनदा वा जदों निशान ने उठ पैना क्योंकि टाइम हो गया 12 बजे लगे आ निशान सुत्ता है 7 बजे मैं सुत्ता ही 5 बजे ते सो आपां नींद पूरी जिन्नी हो गई कर ली आ उह नींद पूरी करन लई बिठाया नहीं इहनूं चल सौ जे मैनेजर गुरुद्वारा साहिब आऊंगा उहनूं चलूं उहने उठ पैना फिर बनावांगे माहौल कोई ना जी अज मीह आना पाया होना तो अज की नहाई धोई तो करावे बाकी चलते हैं आप फॉर्च्यूनर तो यार मैं टैरिस की करना रात में इदा ला गया ही तो ये अच्छी नहीं लग रही है तो देखी मैं थले ला दी इतना फॉर्च्यूनर कट लेंगे इतने ला दें इन है ना इदा करते धुप्पे तप जानी इतने जो मीह ना पाया तो फिर अज इन दबा लवेंगे बूट मैं हड़े लैके आया ही यार ये जिम च नहीं पैने त करके ना ਉਹਨੇ ਕਿ ਬੂਟ 'ਚ ਜਿੰਮ ਜਾਣਾ ਤਾਂ ਫਿਰ ਬੂਟ ਮੈਨੂੰ ਨਵੇਂ ਲੈਣੇ ਪੈਣੇ ਆ ਅਤੇ ਕੋਈ ਨਹੀਂ ਮਿੱਤਰਾ ਥਾਰ ਲਾਤੀ ਆਪਾਂ ਫੋਰਚੂਨਰ ਚੱਕ ਲਈ ਆ ਅਤੇ ਫੋਰਚੂਨਰ ਚੱਕਣ ਦਾ ਕਾਰਨ ਕੀ ਆ ਇਹ ਸ਼ੀਸ਼ੇ ਕਾਲੇ ਵੀਰ ਮੇਰੇ ਹੋ ਅਤੇ ਆਪਾਂ ਰਿਸਕ ਨਹੀਂ ਲੈਣਾ ਇੱਥੇ ਅਫਸਰਾਂ ਤਰਲੇ ਮਾਰ ਰਹਾਂਗਾ ਜਿਹੜੀ ਚੀਜ਼ ਗਲਤ ਆ ਤਾਂ ਗਲਤ ਆ ਹੈ ਨਾ ਉਹ ਚੱਲ ਆਪਾਂ ਆਪਣੇ ਸ਼ੌਂਕ ਨੂੰ ਆਪਣੀ ਸੇਫਟੀ ਨੂੰ ਕਰਾਏ ਆ ਸੇਫਟੀ ਕਦੀ ਸ਼ੌਂਕ ਹੀ ਹੁੰਦਾ ਵਾ ਕਿ ਗੱਲ ਕਰਦੀ ਆ ਅਤੇ ਤਾਂ ਕਰਕੇ ਆਪਾਂ ਫੋਰਚੂਨਰ ਚੱਕ ਲਈਏ ਲੱਗੀਆਂ ਦੇ ਜਾਲੀਆਂ ਪਰ ਜਾਲੀਆਂ ਇਹ ਕਿ ਆਪਾਂ ਮੌਕੇ 'ਤੇ ਲਾ ਸਕਦੇ ਹਾਂ ਜੇ ਕਹਾਂਗੇ ਸਰ ਗਲਤੀ ਹੋ ਗਈ ਜੀ ਲਾ ਲੈਣ ਦਿਓ ਬਾਕੀ ਯਾਰ ਜੇ ਪੁਲਿਸ ਵਾਲੇ ਆ ਮੈਂ ਉਹਨਾਂ ਨੂੰ ਮਾੜਾ ਤਾਂ ਨਹੀਂ ਕਹਿੰਦਾ ਕਿਉਂਕਿ ਉਹਨਾਂ ਦੀ ਡਿਊਟੀ ਆ ਠੀਕ ਆ ਆਪਣੇ ਮੁਲਾਜ਼ਮ ਭਰਾ ਵਾ ਜੋ ਉਹਨਾਂ ਨੂੰ ਪਿੱਛੇ ਹੁਕਮ ਹੁੰਦੇ ਉਹਨਾਂ ਨੇ ਮੰਨਣੇ ਆ ਗਲਤੀਆਂ ਆਪਾਂ ਕਰਦੇ ਹਾਂ ਬਾਜ ਆਪਾਂ ਕਹਿੰਦੇ ਪੁਲਿਸ ਮਾੜੀ ਪੁਲਿਸ ਵੀ ਮਾੜੀ ਮਾੜੇ ਆਪਾਂ ਹੁਣ ਅਸੀਂ ਜ਼ਿਆਦਾ ਮੈਂ ਜਾਲੀਆਂ ਲਾਈਆਂ ਠੀਕ ਆ ਟਾਇਰਾਂ 'ਚ ਵੀਲ ਪਾਏ ਆ ਇਹ ਦੋਵੇਂ ਚੀਜ਼ਾਂ ਦਾ ਚਲਾਨ ਗੱਡੀ ਆਪਾਂ ਮੋਡੀਫਿਕੇਸ਼ਨ ਥੋੜ੍ਹੀ ਕਰਾ ਸਕਦੇ ਹਾਂ ਕਾਨੂੰਨ ਦੇ ਹਿਸਾਬ ਨਾਲ ਆਪਣੇ ਪੰਜਾਬ ਦੇ ਵਿੱਚ ਇੰਡੀਆ ਦੇ ਵਿੱਚ ਕਾਨੂੰਨ ਦੇ ਹਿਸਾਬ ਨਾਲ ਜਿੱਦਾਂ ਹੁਣ ਚੰਡੀਗੜ੍ਹ ਆ ਜਿਹੜੀਆਂ ਗੱਡੀਆਂ ਨੂੰ ਏਜੰਸੀ ਤੋਂ ਬਕਾਇਦਾ ਵੀਲ ਪੈ ਜਾਂਦੇ ਉਹਨਾਂ ਦਾ ਚਲਾਨ ਆ ਤੁਹਾਨੂੰ ਪਤਾ ਤਾਂ ਕਰਕੇ ਸੋਚਿਆ ਕਰੋ ਕਿ ਪੁਲਿਸ ਆਪਣੇ ਨਾਲ ਬਹੁਤ ਜ਼ਿਆਦਾ ਕੰਪਰੋਮਾਈਜ਼ ਕਰਦੀ ਆ ਆਪਣੇ ਤੰਗ ਕਰਦੇ ਉਹਨਾਂ ਨੂੰ ਇਹ ਤਾਂ ਕਹਿੰਦੇ ਕੌਣ ਆ ਗਿਆ ਕਹਿੰਦੇ ਲੱਕੀ ਆ ਗਿਆ ਹੈ ਦੇਖਣਾ ਨਹੀਂ ਮੱਥਾ ਦੇਖ ਲਿਆ ਮੈਨੂੰ ਪਹਿਲਾਂ ਪਤਾ ਤੁਹਾਨੂੰ ਇਹੋ ਕਹਿਣਾ ਲੈ ਵੀ ਮੈਂ ਤੇਰਾ ਦਰਸ਼ਨ ਮਿਲੇ ਆਪਾਂ ਗੁਰੂ ਮਹਾਰਾਜ ਦੇ ਕਰ ਲਏ ਆ ਉਹਨੇ ਚਿਰ ਨੂੰ ਲੱਕੀ ਵੀ ਆ ਗਿਆ ਪਰ ਅੱਜ ਇੱਕ ਮੈਂ ਬੜੀ ਸੋਹਣੀ ਗੱਲ ਤੁਹਾਡੇ ਨਾਲ ਕਰਨੀ ਆ ਮੇਰੇ ਦਿਮਾਗ 'ਚ ਲੱਕੀ ਪਾ ਇੱਕ ਕਹਿੰਦੇ ਨਾ ਗੱਲਾਂ ਦਿਲ ਦੀਆਂ ਸ਼ੇਅਰ ਕਰਨੀਆਂ ਚਾਹੀਦੀਆਂ ਬੜੀ ਸੋਹਣੀ ਗੱਲ ਅੱਜ ਮੈਂ ਉੱਥੇ ਵੇਖੀ ਆ ਤੇ ਉਹ ਗੱਲਾਂ ਤੇ ਮੈਂ ਅੱਗੇ ਤੁਹਾਡੇ ਨੂੰ ਜਦੋਂ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਆਈ ਦਾ ਬੜੀਆਂ ਦੱਸੀ ਦੀਆਂ ਜਾਂ ਜੋ ਮੇਰੀ ਸੋਚ ਆ ਅੱਗੇ ਵੀ ਇੱਕ ਤੁਹਾਨੂੰ ਮੈਂ ਗੱਲ ਦੱਸੀ ਸੀ ਕਿ ਫੜੀ ਲੱਕੀ ਤੇ ਕੈਮਰਾ ਮੜਾ ਜਾ ਕੇ ਜਦੋਂ ਉੱਥੇ ਅਰਦਾਸ ਬੇਨਤੀ ਕੀਤਾ ਆਪਾਂ ਐਂ ਕਰਦੇ ਹਾਂ ਇਹ ਤੁਹਾਨੂੰ ਗੱਲ ਪਹਿਲਾਂ ਦੱਸੀ ਹਮੇਸ਼ਾ ਆਪਣੇ ਹੱਥਾਂ ਜੁੜਨੇ ਚਾਹੀਦੇ ਆ ਹਨਾ ਇਹ ਗੱਲ ਦੱਸੀ ਇੱਕ ਅੱਜ ਜਿਹੜੀ ਮੈਂ ਗੱਲ ਉੱਥੇ ਦਈ ਕੈਮਰਾ ਜਿਹੜੀ ਮੈਂ ਅੱਜ ਗੱਲ ਉੱਥੇ
ਵੇਖੀ ਆ ਕਿ ਜਿਹੜਾ ਆਪਾਂ ਗੁਰੂ ਮਹਾਰਾਜ ਦਾ ਕੜਾਹ ਪ੍ਰਸ਼ਾਦ ਦੀ ਦੇਖ ਲੈਂਦੇ ਹਾਂ ਨਾ, ਉਹਨੂੰ ਕੋਸ਼ਿਸ਼ ਕਰਿਆ ਕਰੋ ਕਿ ਬਹਿ ਕੇ ਚੌਂਕੜੀ ਮਾਰ ਕੇ ਫਿਰ ਛਕਿਆ ਕਰੋ। ਮੈਂ ਜਿਹੜੀ ਚੀਜ਼ ਵੇਖੀ ਆ ਹੈ ਨਾ ਕਿ ਪ੍ਰਸ਼ਾਦ ਲੈਂਦੇ ਹਾਂ ਆਪਾਂ, ਉਹਦਾ ਗੋਲਾ ਜਿਹਾ ਬਣਾ ਕੇ ਪਿੰਨੀ ਕੁਮਾਰ ਦੇ ਮੂੰਹ 'ਚ, ਬੜੇ ਲੋਕਾਂ ਨੂੰ ਵੇਖਿਆ ਮੈਂ। ਇਹ ਕਈ ਗਲਤੀ ਨਹੀਂ ਕਰਨੀ ਜਿਹੜੇ ਭਰਾ ਮੈਨੂੰ ਫੋਲੋ ਕਰਦੇ ਆ, ਮੈਂ ਆਪਣੀ ਸੋਚ ਹਿਸਾਬ ਨਾਲ ਦੱਸਣ ਡਿਆ। ਉੱਥੇ ਤੁਸੀਂ ਕਿਤੇ ਕਿਸੇ ਵੀ ਗੁਰਦੁਆਰਾ ਸਾਹਿਬ ਜਾ ਕੇ ਵੇਖ ਲਿਓ, ਲੋਕ ਇੱਦਾਂ ਕਰਦੇ ਆ ਹੈ ਨਾ। ਦੂਜੀ ਗੱਲ, ਕਦੇ ਇਹ ਨਹੀਂ ਕਹਿਣਾ ਕਿ ਬਾਬਾ ਜੀ ਦੇਖ ਥੋੜ੍ਹੀ ਦਿਓ ਕਿ ਮੈਨੂੰ ਸ਼ੂਗਰ ਆ ਜਾਂ ਇੱਦਾਂ ਵਾ। ਯਾਰ ਦੇਖ ਕਿੱਡੀ ਤਕੜੀ ਚੀਜ਼ ਆ ਨਾ, ਉਹ ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਨੂੰ ਕੱਟ ਦਿੰਦੀ ਆਪਣੀਆਂ ਨੂੰ। ਇਹ ਨਹੀਂ ਕਹਿਣਾ ਬਾਬਾ ਜੀ ਦੇਖ ਥੋੜ੍ਹੀ ਦਿਓ, ਜਿੰਨਾ ਹੱਥ ਆਪਾਂ ਗਾੜੀ ਅੱਡ 'ਤੇ ਆ, ਜਿੰਨਾ ਉਹਨਾਂ ਨੇ ਪ੍ਰਸ਼ਾਦ ਦੇ ਤਾ ਉਹਨੂੰ ਗੁਰੂ ਮਹਾਰਾਜ ਦਾ ਨਾਂ ਲੈ ਕੇ ਛਕ ਲਓ, ਪਤਾ ਨਹੀਂ ਕਿੰਨੇ ਆਪਣੇ ਦੁੱਖ ਤਕਲੀਫ਼ ਬਿਮਾਰੀਆਂ ਉਹ ਚੀਜ਼ ਨੇ ਕੱਟ ਦੇਣੀਆਂ, ਠੀਕ ਆ। ਅਤੇ ਬਹਿ ਕੇ ਛਕਣੀ ਆ ਹੈ ਨਾ, ਕਿਉਂਕਿ ਜਦੋਂ ਅਰਦਾਸ ਬੇਨਤੀ ਦੀ ਭੋਗ ਲੱਗਦਾ ਵਾ, ਗੁਰਬਾਣੀ ਪੜ੍ਹੀ ਜਾਂਦੀ ਆ, ਅਰਦਾਸ ਬੇਨਤੀ ਹੁੰਦੀ ਆ, ਉਹ ਬੜੀ ਤਕੜੀ ਚੀਜ਼ ਆ, ਉਹਨੂੰ ਐਵੇਂ ਨਾ ਸਮਝਿਆ ਕਰੋ। ਉੱਥੇ ਮੈਂ ਬੜੇ ਕਿਸੇ ਗੁਰਦੁਆਰਾ ਸਾਹਿਬ ਜਾ ਕੇ ਵੇਖ ਲਿਆ, ਲੱਕੀ ਇੱਥੇ ਹੁਣੇ ਜਾ ਕੇ ਵੇਖ ਲਿਆ ਭਾਵੇਂ, ਮੈਂ ਜਦ ਰੀਅਲ ਵੀਡੀਓ ਬਣਾ ਕੇ ਖਾ ਦੂੰਗਾ। ਪ੍ਰਸ਼ਾਦ ਲਿਆ, ਦੋ ਪੈਰ ਬਾਹਰ ਪੁੱਟੇ, ਸਾਰੇ ਨਹੀਂ ਇੱਦਾਂ ਕਰਦੇ, ਚੰਦ ਬੰਦੇ ਹੁੰਦੇ ਜਿੱਦਾਂ ਮੰਨ ਲਓ ਕਿ ਜੇ 10 ਜਣੇ 10 'ਚੋਂ 10 ਬਹਿ ਕੇ ਖਾਣ ਦੇ, 10 ਬਹਿ ਕੇ 10 ਨਹੀਂ ਖਾਣ ਦੇਣੇ ਮੇਰੇ ਹਿਸਾਬ ਨਾਲ। ਬਾਕੀ ਆਪਾਂ ਕਿਸੇ ਨੂੰ ਇਹ ਮੈਂ ਕਿਸੇ ਲਈ ਨਹੀਂ ਬਣਾਈ ਵੀਡੀਓ, ਮੈਂ ਇਹ ਤੁਹਾਡੇ ਲਈ ਬਣਾਈ ਜਿਹੜੇ ਭਰਾ ਮੈਨੂੰ ਵੇਖਦੇ ਆ, ਪਿਆਰ ਕਰਦੇ, ਤੁਸੀਂ ਆਹ ਚੀਜ਼ ਕਰਨੀ ਆ ਕਿ ਕੜਾਹ ਪ੍ਰਸ਼ਾਦੀ ਦੇਗ ਲੈ ਕੇ ਇਹਨੂੰ ਬਹਿ ਕੇ ਛਕਣਾ, ਗੁਰੂ ਮਹਾਰਾਜ ਦਾ ਨਾਂ ਜਪਦੇ ਜਪਦੇ, ਠੀਕ ਹੈ। ਯਾਰ ਵੀ ਲੱਕੀ ਭਾ ਦਰਸ਼ਨ ਮਿਲੇ ਆਪਾਂ ਕਰ ਲਏ, ਤੇ ਕੁਝ ਖਵਾ ਪਿਆ, ਫਿਰ ਅੱਜ ਖਵਾ ਪਿਆ ਕੁਛ। ਚਲੋ ਲੈ ਵੀ ਮਿੱਤਰਾ ਲੱਕੀ ਕਾਬੂ ਕਰ ਲਿਆਂਦਾ ਸੀ ਮੈਂ, ਲੱਕੀ ਕੁਝ ਪੇਟ ਪੂਜਾ ਕੀਤੀ ਲੱਕੀ ਕੋ, ਝੋਟਾ ਭਰਾ ਮੇਰਾ ਝੋਟਿਆ, ਭੁੱਖ ਲੱਗ ਰਹੀ ਬਹੁਤ ਜ਼ਿਆਦਾ। ਪਰ ਮੈਂ ਤੈਨੂੰ ਪਤਾ ਚਿਕਨ ਛੱਡਣ ਦਾ ਕਾਰਨ ਪਤਾ ਕੀ ਆ, ਮਤਲਬ ਪਹਿਲਾਂ ਪਤਾ ਸੀ ਗੱਲ ਦਾ, ਪਰ ਹੁਣ ਗੱਲਾਂ ਫੀਲ ਹੁੰਦੀਆਂ ਕਿ ਕਿਸੇ ਦੀ ਆਪਾਂ ਜਾਨ ਲੈਣ ਡੇ। ਪਹਿਲਾਂ ਨੀ ਮੈਨੂੰ ਚੀਜ਼ ਫੀਲ ਹੁੰਦੀ ਸੀ, ਪਹਿਲਾਂ ਨੱਪੀ ਕੱਲੀ ਚਾਹੀਦੀ ਸੀ, ਪਰ ਹੌਲੀ ਹੌਲੀ ਬੰਦੇ ਦਾ ਫਰਕ ਪੈਂਦਾ। ਰੱਬ ਨੇ ਮਨ ਮਿਹਰ ਪਾਈ ਜਾਂ ਉਹਨੇ ਮਿਹਰ ਕੀਤੀ, ਅਤੇ ਇਸ ਚੀਜ਼ ਤੋਂ ਮੇਰਾ ਮਨ ਜਿਹਾ ਉੱਠ ਗਿਆ, 5-7 ਦਿਨ ਦੀ ਗੱਲ ਆ ਜੇ। ਅਤੇ ਮੈਂ ਸੋਚਦਾ ਕਿ ਨਹੀਂ ਆਪਾਂ ਯਾਰ ਕਿਸੇ ਦੀ, ਆਪਾਂ ਆਪਣੇ ਸਵਾਦ ਲਈ ਕਿਸੇ ਦੀ ਜਾਨ ਲੈਣ ਦੇ, ਗੁਰਦੁਆਰਾ ਪਰਮਾਤਮਾ ਆਪਣੇ ਆਪ ਹੀ ਅਕਲ ਦਿੰਦਾ। ਮੈਂ ਵੀ ਚੀਜ਼ ਸੋਚੀ ਆ, ਇਹ ਆਪਾਂ ਪਹਿਲਾਂ ਮੈਂ ਰੋਜ਼ ਗੁਰੂ ਘਰ ਜਾਂਦੇ ਹਾਂ, ਉਹਨਾਂ ਨੇ ਸੋਝੀ ਦਿੱਤੀ, ਮੱਤ ਬਖਸ਼ੀ, ਅਤੇ ਇਹ ਚੀਜ਼ ਮੇਰੇ ਤੋਂ ਪਿੱਛੇ ਹੋਣ ਡਿਆ ਹੁਣ। ਚੱਲ ਚੱਲੀਏ ਫਿਰ, ਗੱਲਾਂ ਨਾ ਕਰ ਮੇਰੇ ਨਾਲ, ਬਾਲੀ ਮੈਨੂੰ ਖਵਾ ਚੱਲ। ਲੈ ਵੀ ਨਟਰਾ ਲੇੜਾ ਮਾਰ ਲਿਆ ਮੈਂ ਤੇ ਲੱਕੀ ਨੇ, ਬੜਾ ਟਾਈਮ ਲਾਇਆ ਗੁਰੂ, ਅਸੀਂ 2:30 ਵਜਾ ਇੱਥੇ ਹੀ ਹੈ, ਗੱਡੀ ਧੁੱਪੇ ਲਾ ਲਈਏ, ਅਤੇ ਹੁਣ ਜਿਹੜਾ ਸਾੜ ਨਿਕਲਣਾ ਨਾ ਸਾਡੇ, ਕੱਲ੍ਹ ਗੱਲਾਂ ਹੀ ਹੋਣੀਆਂ ਜੀ, ਕੱਲ੍ਹ ਤਾਂ ਪੀਣੀ ਨਾ ਇੰਨੀ ਗੱਡੀ ਫੋਰਚੂਨ ਵਾਲੇ ਭਾਈ ਸਾਹਿਬ ਬਾਏ ਕਰਕੇ ਆ ਗਏ ਵਾਪਸ ਆ ਗਏ ਜੀ। ਨਹੀਂ ਨਹੀਂ ਚੱਲ ਗਏ ਆ, ਗੱਲ ਇੱਦਾਂ ਆ, ਗੱਲ ਇੱਦਾਂ ਬੜੇ ਭਰਾਵਾਂ ਦੇ ਕਹਿੰਦੇ ਯਾਰ ਪਾਬਲੋ ਮਰ ਗਿਆ, ਤੇ ਜਾਨ ਮਿਲ ਗਿਆ, ਉਸ ਦੁੱਖ ਪਤਾ ਕਿੰਨਾ ਹੁੰਦਾ, ਭਾਵੇਂ ਕੋਈ ਵੀ ਆਪਣੇ ਨਾਲ, ਜਿਹੜਾ ਕੋਈ ਵੀ ਚੀਜ਼ ਯਾਰ ਆਪਣੇ ਨਾਲ, ਮੰਨ ਲਾ ਆਪਣੀ ਕੋਈ ਗੱਡੀ ਆ, ਮੋਟਰਸਾਈਕਲ ਆ, ਕਿਸੇ ਵੀ ਤਰ੍ਹਾਂ ਦੀ ਚੀਜ਼ ਜਿਹੜੀ ਆਪਾਂ ਆਪਣੀ ਜ਼ਿੰਦਗੀ 'ਚ ਹੁੰਦੀ, ਕੋਈ ਵੀ ਚੀਜ਼ ਲਾ ਲਓ ਯਾਰ, ਜਦੋਂ ਆਪਣੇ ਤੋਂ ਦੂਰ ਹੁੰਦੀ ਆ ਨਾ, ਤਾਂ ਉਹ ਚੀਜ਼ ਦਾ ਦੁੱਖ ਹੁੰਦਾ ਆ, ਭਾਵੇਂ ਉਹ ਕੁੱਤਾ ਸੀ ਨਾ। ਹੁਣ ਤੁਹਾਨੂੰ ਪਤਾ ਉਹਨੇ ਆਪਣੀ ਕਦੀ ਵੀ ਕਿਸੇ ਵੀਡੀਓ 'ਚ, ਸਟੋਰੀ 'ਚ, ਫੋਟੋ 'ਚ ਕਿਤੇ ਨਹੀਂ ਹੋਣਾ, ਉਹ ਚੱਲ ਗਿਆ ਆਪਣੇ ਵਿੱਚੋਂ, ਉਹ ਚੀਜ਼ ਦਾ ਦੁੱਖ ਹੁੰਦਾ, ਉਹਨੂੰ ਆਪਾਂ ਮਿਸ ਜ਼ਰੂਰ ਕਰਾਂਗੇ, ਭਾਵੇਂ ਕੁੱਤਾ ਸੀ ਯਾਰ, ਜਿੱਦਾਂ ਮਰਜ਼ੀ ਹੈਗਾ, ਅਤੇ ਉਹਦੇ ਵਿੱਚ ਵੀ ਜਾਣ ਸੀ ਨਾ, ਹੈ ਨਾ, ਜਿੱਦਾਂ ਆਪਣੇ ਆਪਾਂ ਆਪਣੇ ਜਾਣ, ਆਪਾਂ ਵੀ ਡਰਦੇ ਹਾਂ ਮੌਤ ਤੋਂ, ਸਾਰੇ ਡਰਦੇ ਹੈ ਨਾ, ਪਰ ਇਹ ਤਾਂ ਆਉਣੀ ਹੈ, ਚਕੌੜਾ ਸੱਚ ਆ ਕੇ ਪਤਾ ਨਹੀਂ ਕਿੱਦਾਂ ਆਉਣੀ, ਕਿੱਦਾਂ ਜਿੱਦਾਂ ਜੇ ਜਨਮ ਦੀ ਤਰੀਕ ਲਿਖੀ ਆਪਣੀ, ਅਤੇ ਮਰਨ ਦੀ ਲਿਖੀ ਜਾਣੀ ਆ, ਗੱਲ ਆਇਆ ਮਿੱਤਰ। ਬਸ ਇਹ ਚੀਜ਼ ਆ ਕਿ ਜਿੰਨੇ ਆਉਣਾ ਉਹਨੇ ਜਾਣਾ ਵੀ, ਅਤੇ ਬਸ ਇਹ ਜਿਹੜੇ ਚੱਲ ਜਾਂਦੇ ਉਹਨਾਂ ਨੂੰ ਫਿਰ ਯਾਦ 'ਤੇ ਆਪਾਂ ਕਰਦੇ। ਹੁਣ ਬਸ ਮੈਨੂੰ ਇੱਕ ਬਾਈ ਦਾ ਕਮੈਂਟ ਆ, ਕਹਿੰਦਾ ਬਾਈ ਉਹਨੇ ਕਦੀ ਆਪਣੇ ਵਿੱਚ ਨਹੀਂ ਹੁਣ ਦਿਖਣਾ ਫੋਟੋ ਸਟੋਰੀਆਂ ਦੇ ਵਿੱਚ, ਨਾ ਵਲੋਗਾਂ ਦੇ ਵਿੱਚ, ਤਾਂ ਗੱਲ ਬਾਈ ਦੀ ਸਹੀ ਆ, ਹੈ ਨਾ। ਸਹੀ ਗੱਲ, ਲੱਕੀ ਨੇ ਬੜੀ ਸੋਹਣੀ ਗੱਲ ਕੀਤੀ ਹੈ ਕਿ ਉਹ ਬੋਲ ਕੇ ਨਹੀਂ ਦੱਸ ਸਕਦੇ ਸੀ ਕਿ ਤਾਂ ਆਪਣੇ ਦਿਲ 'ਚੋਂ ਕੀ ਲੈ ਕੇ ਗਿਆ ਹੋਊਗਾ, ਪਰ ਮੈਂ ਇੱਕ ਚੀਜ਼ ਦੱਸਦਾ, ਮੈਂ ਜੋ ਮੈਂ ਜੀ ਲੱਕੀ ਪਰਤਾਈ ਆ, ਜਦੋਂ ਬਿੱਲਾ ਮਰਿਆ ਸੀ ਮੈਂ ਉਦੋਂ ਵੀ ਚੰਡੀਗੜ੍ਹ ਸੀ, ਪਾਬਲੋ ਮਰਿਆ ਮੈਂ ਹੁਣ ਵੀ ਚੰਡੀਗੜ੍ਹ ਹਾਂ। ਅਤੇ ਇਹ ਜਿਹੜੇ ਇਹੋ ਜਿਹੀ ਚੀਜ਼ਾਂ ਹੁੰਦੀਆਂ ਨਾ ਆਪਣੇ ਪਾਲਤੂ ਹੁੰਦੇ ਆ, ਇਹ ਕੋਈ ਨਾ ਕੋਈ ਚੀਜ਼ ਆਪਣੇ 'ਤੇ ਲੈ ਜਾਂਦੇ, ਕੋਈ ਨਾ ਕੋਈ ਇੰਸੀਡੈਂਸ ਜਿਹੜਾ ਹੋਣਾ ਹੁੰਦਾ ਨਾ ਆਪਣੇ ਨਾਲ,
ਇਹ ਆਪਣੇ ਤੇ ਚੱਲ ਜਾਂਦੇ ਆ ਇਹਨਾਂ ਨੇ ਆਪਾਂ ਰੋਟੀ ਦੇ ਜਾਂ ਰੋਟੀ ਦਾ ਮੁੱਲ ਤਾਰਦੇ ਆ ਇਹ ਹਾਂ ਜਾਨਵਰ ਜਿਹੜੇ ਹੁੰਦੇ ਆ ਬੰਦਿਆਂ ਨਾਲੋਂ ਵੱਧ ਵਫਾਦਾਰ ਹੁੰਦੇ ਆ ਇੱਕ ਚੀਜ਼ ਹੋਰ ਆ ਵੇਖੀ ਮੈਂ ਉਹ ਬਾਈ ਸਾਰਿਆਂ ਨੂੰ ਪੈਂਦਾ ਸੀ ਮਤਲਬ ਕਿ ਅੱਜ ਜਦੋਂ ਹਲਕਾਇਆ ਹੋਇਆ ਨਾ ਸਾਨੂੰ ਨਹੀਂ ਪਤਾ ਸੀ ਹਲਕਾਇਆ ਹੋ ਗਿਆ ਵਾ ਉਹ ਸਾਰਿਆਂ ਨੂੰ ਪੈਂਦਾ ਸੀ ਬਾਪੂ ਨੂੰ ਵੀ ਵੱਢਤਾ ਉਹਨੇ ਆਪਣੇ ਗੁਰੀ ਬਾਈ ਨੂੰ ਵੱਢਤਾ ਹਰਮਨ ਨੂੰ ਵੱਢਤਾ ਹਨਾ ਤੇ ਮੈਂ ਉਹਦੇ ਸਿਰ ਤੇ ਹੱਥ ਫੇਰਦਾ ਮੈਨੂੰ ਕੁਛ ਨਹੀਂ ਆਉਂਦਾ ਸੀ ਯਾਰ ਇਹ ਚੀਜ਼ ਮੈਨੂੰ ਅੱਜ ਫੀਲ ਹੁੰਦੀ ਕਿ ਮੈਨੂੰ ਨਹੀਂ ਕੁਛ ਵੀ ਆਉਂਦਾ ਸੀ ਬਾਕੀ ਬਾਪੂ ਰੋਟੀ ਪਾਉਂਦਾ ਯਾਰ ਰੋਜ਼ ਉਹਨੂੰ ਬਾਪੂ ਨੂੰ ਵੀ ਵੱਢਦਾ ਨੇ ਲਾਲਾ ਸਾਹਿਬ ਕਿ ਜਿੱਦਣ ਮੰਨੇ ਨੂੰ ਹਰਮਨ ਨੂੰ ਵੱਢਿਆ ਤੇ ਮੈਂ ਉਹਨੂੰ ਛਾਤ ਕਰਦਾ ਸੀ ਪਾਬਲੋ ਚੁੱਪ ਕਰ ਜਾ ਫਿਰ ਉਹਦੇ ਸਿਰ ਤੇ ਹੱਥ ਫੇਰਦਾ ਮੈਨੂੰ ਵਿਚਾਰਾ ਕੁਛ ਨਹੀਂ ਆਉਂਦਾ ਸੀ ਕੀ ਤਾਂ ਦਿਲ 'ਚ ਕੀ ਚੱਲਦਾ ਹੋਊਗਾ ਵਿਚਾਰੇ ਦੇ ਕਿੰਨਾ ਕੁ ਦੁਖੀ ਹੋਊਗਾ ਆਪਾਂ ਉਹ ਜੀ ਗੱਲ ਸਮਝ ਨਹੀਂ ਪਾਏ ਕਿ ਉਹ ਹਲਕਾਇਆ ਹੋ ਗਿਆ ਕਹਿੰਦੇ ਕਿੱਥੇ ਆ ਗਿਆ ਲੱਭੀ ਠੰਡੀ ਕਿ ਨਹੀਂ ਠੰਡੀ ਕਿ ਨਹੀਂ ਚਿਲਡ ਜੀ ਇੱਕੋ ਇੱਕ ਮੈਂ ਨਹੀਂ ਪੀਣੀ ਬਸ ਇੱਕੋ ਨਹੀਂ ਜੀ ਇੱਕੋ ਵੀ ਆ ਕਹਿੰਦੇ ਕਿੱਥੇ ਆ ਗਏ ਕਹਿੰਦੇ ਸ਼ੋਪਿੰਗ ਕਰਨ ਆ ਗਏ ਮੁੰਡੇ ਵੀ ਮੈਂ ਤੇਰਾ ਗਿਫਟ ਪੈਕ ਹੋਣ ਡਈ ਮੇਰੇ ਲਈ ਤੇਰੇ ਲਈ ਉਹ ਜਵਾਕ ਜਾਮਾ ਗਿਫਟ ਕਰਦਾ ਇਹ ਬੱਚਿਆਂ ਲਈ ਗਿਫਟ ਆ ਆਪਣੇ ਕੇ ਸੱਜਣ ਦੇ ਚਿਰਬਾ ਤੇ ਮਿਲਣਾ ਮੈਂ ਕਿਹਾ ਜਵਾਕਾਂ ਲਈ ਕੁਛ ਨਾ ਕੁਛ ਲੈ ਜਾਈਏ ਕਿ ਨਹੀਂ ਸਹੀ ਹੈ ਘੈਂਟ ਚੀਜ਼ ਹੈ ਵਰਤ ਕੇ ਤਾਂ ਦੇਖੋ ਇਹਨੂੰ ਇੱਕ ਵਾਰੀ ਹੋਰ ਮੈਂ ਸੋਚਦਾ ਸੀ ਥਾਰ ਧਵਾਵਾਂਗੇ ਅੱਜ ਤੇ ਮੈਨੂੰ ਲੱਗਦਾ ਫਿਰ ਨਹੀਂ ਧਵਾਈ ਜਾਣੀ ਮੀਂਹ ਪੈ ਗਿਆ ਬਾਈ ਹੈ ਮੀਂਹ ਪੈ ਗਿਆ ਤਾਂ ਮੀਂਹ ਫਿਰ ਪੈਣਾ ਇੱਧਰ ਤੇ ਨਹੀਂ ਪਿਆ ਮੇਰੇ ਸਾਹ ਨਾਲ ਪੈ ਗਿਆ ਲਾਗੇ ਬੰਨੇ ਕਿਤੇ ਆਟੋਮੈਟਿਕ ਵਾਸ਼ਿੰਗ ਹੋ ਜਾਣੀ ਉੱਥੇ ਚੱਲ ਬਾਈ ਅਦੇ ਯਾਰ ਬਾਈ ਨੂੰ ਟੁੱਟੇ ਪਏ ਹੈਗੇ ਕਿੰਨੇ ਸੌ ਦੇ ਨਾ ਦਸ ਨਾ ਦੇ ਸੌ ਰੁਪਏ ਦੇ ਇੱਕ ਮਿੰਟ ਬਾਈ ਹੌਂਸਲਾ ਕਰੋ ਕਿੰਨੇ ਸੌ ਦੇ ਵਾਹਿਗੁਰੂ ਮਿਹਰ ਕਰੀ ਮੇਰੇ ਮਾਲਕਾ ਸਾਰਿਆਂ 'ਤੇ ਬੜੀ ਸੋਹਣੀ ਗੱਲ ਮੇਰੇ ਨਾ ਹੁਣ ਗੱਡੀ ਚਲਾਉਂਦਾ ਜਿਹੜਾ ਦਿਮਾਗ 'ਚ ਆਈ ਲੱਕੀ ਪਾ ਅਤੇ ਇਹਨੂੰ ਵੀ ਗੱਲ ਦੱਸੂੰਗਾ ਬੜਾ ਸੋਹਣਾ ਕਹਿੰਦੇ ਨਾ ਆਈਡੀਆ ਇੱਕ ਸੋਝੀ ਰੱਬ ਬੰਦੇ ਨੂੰ ਮੱਤ ਬਖਸ਼ਦਾ ਤੂੰ ਆਪਣੇ ਆਪ ਇਹੋ ਜਿਹੀ ਚੀਜ਼ਾਂ ਦਿਮਾਗ 'ਚ ਆਉਂਦੀਆਂ ਕਿ ਆਪਾਂ ਮਿਹਨਤ ਕਰਦੇ ਹਾਂ ਨਾ ਅਤੇ ਆਪਾਂ ਸਬਰ ਨਹੀਂ ਰੱਖਦੇ ਆਪਾਂ ਜੇ ਕਿਸੇ ਲਵੇ ਨੇ ਯਾਰ ਉਦੋਂ ਗੱਡੀ ਆਪਾਂ ਵੀ ਗੱਡੀ ਲੈ ਲਈਏ ਛੇਤੀ ਹੈ ਨਾ ਆਪਾਂ ਆਪਣੀ ਮਤਲਬ ਕਿ ਵਿਹਲੇ ਬਾਂਹ ਆਈ ਹੁੰਦੀ ਆ ਇੱਕ ਚੀਜ਼ ਦੱਸਿਓ ਮਤਲਬ ਮੇਰੀ ਉਮਰ 16 ਸਾਲ ਆ ਉਮਰ 20 ਸਾਲ ਹੁੰਦੀ ਆ ਟਾਈਮ 'ਤੇ ਲੱਗਣਾ ਨਾ ਸੋਚ ਕੇ ਵੇਖੋ 16 ਸਾਲਾਂ ਦਾ ਬੰਦਾ 20 ਸਾਲ ਦਾ ਇੱਕ ਦਿਨ 'ਚ ਕਿੱਦਾਂ ਹੋਜੂਗਾ ਹਰ ਇੱਕ ਚੀਜ਼ ਦਾ ਟਾਈਮ ਹੁੰਦਾ ਆ ਅਤੇ ਉਹ ਟਾਈਮ ਦੀ ਵੇਟ ਕਰਨੀ ਚਾਹੀਦੀ ਆ ਹੈ ਨਾ ਆਪਾਂ ਸਬਰ ਨਹੀਂ ਕਰਦੇ ਅਤੇ ਸਬਰ ਕਰਨਾ ਸਿੱਖੋ ਅਤੇ ਮਿਹਨਤ ਕਰੋ ਅਤੇ ਬਸ ਜਿਹੜੀ ਚੀਜ਼ ਤੁਹਾਨੂੰ ਜਿਹੜੇ ਸਮੇਂ 'ਤੇ ਮਿਲਣੀ ਨਾ ਮਾਲਕ ਨੇ ਜਿਹੜੀ ਤੁਹਾਨੂੰ ਦੇ ਦੇਣੀ ਆ ਬਸ ਇਹ ਆ ਕਿ ਪਹਿਲਾਂ ਨਹੀਂ ਮਿਲਣੀ ਇਹ ਚੀਜ਼ ਤੁਸੀਂ ਇੱਥੋਂ ਵੇਖ ਲਓ ਕਿ ਜੇ ਆਪਾਂ 16 ਸਾਲ ਦੇ ਆਪਾਂ 20 ਸਾਲ ਦੇ ਇੱਕ ਦਿਨ 'ਚ ਜਾਂ 1 ਸਾਲ 'ਚ ਤਾਂ ਹੋਏ ਲੱਗੇ ਉਹਨੂੰ 4 ਸਾਲ ਲੱਗਣੇ 4 ਸਾਲ ਹੀ ਲੱਗਣੇ ਆ ਜਿਹੜੀ ਚੀਜ਼ ਆਪਣੇ ਕਰਮਾਂ ਜਿਹੜੇ ਟਾਈਮ 'ਤੇ ਰੱਬ ਨੇ ਲਿਖੀ ਆਪਾਂ ਨੂੰ ਉਹ ਚੀਜ਼ ਉਦੋਂ ਹੀ ਮਿਲਣੀ ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾ ਲਓ ਤੁਸੀਂ ਠੀਕ ਆ ਲਾ ਵੀ ਲੱਕੀ ਡਰਿਆ ਪਿਆ ਜੇ ਲੱਕੀ ਨੇ ਮੈਂ ਲੈ ਗਿਆ ਮੁਲਾਜ਼ਮਾਂ ਦੇ ਕੋਲ ਠੀਕ ਆ ਮੁਲਾਜ਼ਮਾਂ ਦੇ ਕੋਲ ਲੈ ਗਿਆ ਮੈਂ ਲੱਕੀ ਨੂੰ ਅੱਜ ਆਪਣੇ ਭਰਾ ਸੀ ਚਲੋ ਮੈਂ ਤਾਂ ਮੁਲਾਜ਼ਮ ਹਾਂ ਇਹ ਲੱਕੀ ਨੂੰ ਭਾਇਆ ਉੱਥੇ ਗੱਲਾਂ ਸੁਣ ਸੁਣ ਕੇ ਡਰੀ ਜਾਵੇ ਇਹ ਆਖੇ ਕਿ ਮੇਰੀ ਜਾਨ ਛਡਾ ਮੈਨੂੰ ਇੱਥੋਂ ਲੈ ਜਾ ਸਹੀ ਗੱਲ ਹੈ ਹੈ ਸਹੀ ਗੱਲ ਹੈ ਪਰ ਇਹਨੂੰ ਅੱਜ ਮੈਂ ਵਿਖਾਇਆ ਕਿ ਮੈਂ ਅਫਸਰ ਵਿਹਲਾ ਕਿੰਨੇ ਚੰਗੇ ਹੁੰਦੇ ਲੋਕੀ ਮਾੜਾ ਕਹਿੰਦੇ ਆ ਕੰਮ ਆਪਾਂ ਗਲਤ ਕਰਦੇ ਫਿਰ ਪੁਲਿਸ ਮਾੜੀ ਹੋ ਜਾਂਦੀ ਆ ਵੈਸੇ ਵੀ ਬਾਈ ਦੇਖੋ ਇੱਕੋ ਗੱਲ ਥਾਣਾ ਇੱਕ ਪੁਲਿਸ ਸਟੇਸ਼ਨ ਇੱਕ ਹਸਪਤਾਲ ਕਿਸੇ ਨੂੰ ਨਾ ਜਾਣਾ ਪਏ ਸੁੱਖ ਸ਼ਾਂਤੀ ਰਹੇ ਬਸ ਘਰ 'ਚ ਸੁੱਖ ਸ਼ਾਂਤੀ ਬਣੀ ਰਹੇ ਇਹ ਜਦੋਂ ਵੀ ਅਫਸਰ ਮਾੜੇ ਜਿਹਾ ਪਰਾਂ ਕਿਤੇ ਬਾਹਰ ਨੂੰ ਗਏ 2 ਮਿੰਟ ਲਈ ਲੱਕੀ ਨੂੰ ਬਸ ਇਹ ਕਹਿੰਦਾ ਕਦੋਂ ਜਾਣਾ ਆਪਾਂ ਕਹਿੰਦਾ ਲੈ ਜਾ ਭਰਾਵਾ ਇੱਥੇ ਮੈਨੂੰ ਮੈਂ ਤੂੰ ਡਰਦਾ ਕਿਉਂ ਆ ਤੂੰ ਕਿਹੜਾ ਗਲਤ ਆ ਚੋਰ ਨੂੰ ਆਪਣਾ ਪੜਾ ਤੂੰ ਸਾਰਾ ਖਰਾਬੀ ਕੀਤੀ ਲੱਗਦੀ ਮੈਨੂੰ ਉੱਥੋਂ ਭੱਜਦਾ ਉੱਠ ਉੱਠ ਕੇ ਕੋਈ ਖਰਾਬੀ ਨਹੀਂ ਉਹ ਆ ਗਏ ਅਫਸਰ ਫਿਰ ਆ ਗਏ ਮਿੱਤਰਾ ਚੱਲੀਏ ਜਦੋਂ ਅਸੀਂ ਨਾ ਗੱਡੀ ਲਾ ਗਏ ਨਾ ਇਸ ਪਾਸੇ ਅਸੀਂ ਬੜੀ ਬਚਾ ਬਚਾ ਕੇ ਲਾਏ ਗਏ ਕਿ ਯਾਰ ਨਾ ਗੱਡੀ ਲਿਬੜ ਜਾਣੀ ਆ ਧਵਾਈ ਆ ਤੇ ਸਾਨੂੰ ਥੋੜੀ ਪਤਾ ਸੀ ਕਿ ਨਹਾਤੀ ਧੋਤੀ ਰਹੇ ਨੀ ਤੇ ਮੂੰਹ ਤੇ ਮੱਖੀ ਬਹਿ ਨੀ ਹਟਣਾ ਤੇ ਉਹ ਕੰਮ ਹੋਇਆ ਹੈਂ ਬਾਕੀ ਲੱਗੀ ਡਰਿਆ ਨਾ ਕਰ ਅਫਸਰ ਨੀ ਮਾੜੇ ਹੁੰਦੇ ਹੈਂ ਉਥੇ ਡਰੀ ਜਾਵੇ ਕੰਬੀ ਜਾਵੇ ਕਹਿੰਦਾ ਯਾਰ ਕੁਛ ਕਹਿਣਗੇ ਤੇ ਕਹਿਣਾ ਕੀ ਹੁੰਦਾ ਅਫਸਰਾਂ ਨੇ ਗੱਲਾਂ ਹੋਈਆਂ ਚੱਲਦੀਆਂ ਗੱਲਾਂ ਤਾਂ ਫਿਰ ਚੱਲੀਆਂ ਨਾ ਫਿਰ ਉੱਥੇ ਕ੍ਰਾਈਮ ਕਰਦੇ ਤੇਰੇ ਕੇ ਜਿਹੜੇ ਫੜ ਕੇ ਲਿਆਉਣੇ ਹੁੰਦੇ ਫਿਰ ਹੈਂ ਸੁਣਦੇ ਆ ਵਾਜਾਂ ਆਏ ਬਾਹਰ ਮੀਂਹ ਆ ਗਿਆ ਪਰ ਹੁਣ ਜਾ ਕੇ ਚਾਹ ਚੂ ਪੀਨੇ ਆ ਕੱਪੜੇ ਹੋ ਗਏ ਸਾਡੇ ਸਾਰੇ ਗਿੱਲੇ ਕੱਪੜੇ ਚੇਂਜ ਕਰਕੇ ਫਿਰ ਨਿਕਲਦੇ ਆ ਬਾਹਰ ਤੇ ਏਦਾਂ ਹੀ ਮੀਂਹ ਪੈਂਦਾ ਰਹੇ ਤੇ ਆਉਂਦਾ ਰਹੇ ਸਵਾਦ ਠੀਕ ਹੈ ਕਿਉਂਕਿ ਮੀਂਹ ਦੀ ਬਹੁਤ ਲੋੜ ਹੀ ਇਸ ਟਾਈਮ ਤੇ ਰੱਬ ਦਾ ਬਹੁਤ ਬਹੁਤ ਧੰਨਵਾਦ ਕਿਉਂਕਿ ਝੋਨੇ ਲੱਗਣ ਡੇ ਆ ਕੁਝ ਲੱਗ ਚੁੱਕੇ ਆ ਤੇ ਪਾਣੀ ਦੀ ਬਹੁਤ ਲੋੜ ਆ ਹੈਂ
ਸੋ ਬਸ ਇਹ ਹੈ ਕਿ ਮੀਂਹ ਦੇ ਵਿੱਚ ਵਲੌਗ ਨਹੀਂ ਬਣਦਾ, ਜੋ ਕੁਛ ਮਾੜਾ ਮੋਟਾ ਕਰੀ ਜਾਵਾਂਗੇ ਤਗੜੇ ਹੋ ਗਏ ਵੇਖੀ ਜਾਇਓ ਜੇ ਆਦੀਆਂ ਦੀਆਂ ਗੱਲਾਂ ਬਾਤਾਂ ਹੀ ਆ। ਅਤੇ ਬਾਕੀ ਜਿੱਦਣ ਮੀਂਹ ਹਟ ਗਏ, ਕਿਉਂਕਿ ਇਹੋ ਜਿਹੀ ਮੀਂਹ ਦੇ ਵਿੱਚ ਵਲੌਗ ਨਹੀਂ ਬਣਦਾ, ਕਿਉਂਕਿ ਕੈਮਰਾ ਖੋਲਾਂਗੇ ਤਾਂ ਪਾਣੀ ਪੈ ਜੂਗਾ ਮੇਰੇ ਵੀਰੋ, ਅਤੇ ਪਾਣੀ ਪੈਗਾ ਤਾਂ ਕੈਮਰਾ ਨਹੀਂ ਚੱਲੂਗਾ, ਹੈ ਬਸ ਗੱਡੀ ਚੱਲੂਗੀ ਇੱਦਾਂ ਉਹੀ ਚਲਾਈ ਜਾਣ ਡੇ, ਕਦੀ ਕਿਤੇ ਖਾਣ ਪੀਣ ਬਹਿ, ਕਦੀ ਕਿਤੇ ਬਹਿ ਕੇ ਨਿਕਲੇ ਕੰਮ ਕਰੀ ਜਾਂਦੇ ਨੇ। ਸ਼ਾਹ ਦੇ ਨਾਲ ਪਕੌੜਾ ਹੋ ਜਾਂਦਾ ਅਤੇ ਗੱਲਬਾਤ ਐਂਡ ਹੋ ਜਾਣੀ ਆ। ਕੋਈ ਨਹੀਂ, ਐਵੇਂ ਕਰ ਦਿੰਦੇ ਮੇਰੇ ਵੀਰੋ, ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲੈਣੀ, ਕੋਈ ਗੱਲ ਦੀ ਤੁਹਾਨੂੰ ਇਕੱਲੀ ਇਕੱਲੀ ਚੀਜ਼ ਖਵਾਈ ਜਾਊਗੀ ਤੈਨੂੰ ਕਹਿਣ ਲੱਗੀ ਭਾ। ਨਹੀਂ ਵਿਹਨੇ ਆ, ਨਿਸ਼ਾਨ ਵੱਲ ਜਾਂਦੇ ਆ, ਨਿਸ਼ਾਨ ਕੋਲ ਜਾ ਕੇ ਵਿਹਨੇ ਕੀ ਮਾਹੌਲ ਚੱਲ ਪੈਂਦਾ ਆ। ਮੇਰਾ ਨਾਲ ਪਾਣੀ ਪੀਣ ਨੂੰ ਜੀ ਕਰ ਆ, ਫਰੂਟ ਵਾਲੀ ਰੇਹੜੀ ਵੇਖ ਕੇ ਠਰਕੀ ਬੋਇਸ ਚਲੀਏ ਯਾਰ, ਨਿਸ਼ਾਨ ਕੋ ਜਾ ਕੇ ਨਾ ਆਪਣੇ ਕੱਪੜੇ ਚੇਂਜ ਕਰੀਏ, ਚਾਹ ਪੀ ਨਹੀਂ ਚਾਹ ਤੇ ਪੀਣ ਨਾਲ ਪਕੌੜਾ ਇੰਤਜ਼ਾਮ ਕਰੀਏ ਨਾ ਕਿਸੇ ਪਾਸਿਓ, ਫਿਰ ਗੱਲ ਬਣਨੀ ਆ। ਯੈਸ ਤੇਰੀ ਭੈਣ ਨੂੰ ਕਿਹਦੇ ਫਲੈਟ ਜਾਣ ਨੂੰ ਕਹਿਣ ਡਿਆ ਹੈ, ਕਿਹਦੇ ਫਲੈਟ ਕਹਿਣ ਡਿਆ ਯਾਰ, ਕਿਹਦੇ ਫਲੈਟ ਜਾਣ ਨੂੰ ਤੂੰ ਮੈਨੂੰ, ਨਾ ਤੂੰ ਕਿਹਦੇ ਫਲੈਟ ਜਾਣ ਨੂੰ ਕਿਹਾ ਮੈਨੂੰ ਇਹ ਦੱਸ, ਇਹ ਤੂੰ ਸਿੰਮੂ ਬਾਈ ਦੇ ਫਲੈਟ ਤੋਂ ਮੁੜ ਕੇ ਸਾਪੜੇ ਜਾਣਗੇ, ਸਾਪੜੇ ਜਾਣਗੇ ਐਦਾਂ ਰਿਕਾਰਡ ਹੁੰਦੀਆਂ ਜੇ ਗੱਲਾਂ ਇਹਨਾਂ ਦੀਆਂ ਹੈ, ਹਾਈ ਤਾਂ ਮੈਂ ਕਰਦਾ ਨਹੀਂ, ਮੈਂ ਥੋੜ੍ਹਾ ਜਿਹਾ ਨਾ ਥੋੜ੍ਹਾ ਜਿਹਾ ਮੇਰਾ ਮੂਡ ਥੋੜ੍ਹਾ ਸੈੱਟ ਨਹੀਂ ਆ। ਨਹੀਂ ਨਹੀਂ ਸਿੰਮੂ ਬਾਈ ਦੀ ਗੱਲ ਨਹੀਂ ਕੀਤੀ, ਗੱਲ ਤੂੰ ਹੋਰ ਕੀਤੀ ਆ, ਗੱਲ ਤੂੰ ਕੋਈ ਹੋਰ ਕੀਤੀ ਆ, ਦੱਸ ਲੱਕੀ ਵੇ ਸਿੰਬੇ ਦੀ ਗੱਲ ਕਰੀ ਮੈਂ, ਨਹੀਂ ਸਿੰਬੇ ਦੀ ਗੱਲ ਕੀਤੀ ਆ ਤੇ ਨਹੀਂ ਲੈ ਇਹਦੀ ਦੋ ਯਾਰ ਚਾਬੀ, ਮੈਨੂੰ ਮੈਂ ਕਿਹੜੀ ਮਾਰਾਂ ਯਾਰ, ਚਾਬੀ ਦੀ ਲੈ ਜਾ ਨਿਸ਼ਾਨ ਕੋ ਪਈ ਆ, ਮੈਂ ਚਲਾਣੀ ਆ ਕਿਹੜੀ ਮਾਰੀਏ, ਲੈ ਜਾ ਮੇਰੀ ਜਾਨ, ਬਸ ਨਾਕੇ ਵਾਲੇ ਪਾਸੇ ਨਾ ਖੜੀ ਜਿੱਥੇ ਤਗੜੇ ਤਗੜੇ ਨਾਕੇ ਲੱਗੇ ਉਹਨਾਂ ਨੇ ਚਲਾਨ ਕੱਟ ਕੇ ਹੱਥ ਫੜਾ ਦੇਣਾ ਤੇਰੇ, ਉਹੀ ਚੱਕਰ ਹੈ ਪੁਲਿਸ ਤੋਂ ਡਰ ਬਹੁਤ ਲੱਗਦਾ ਮੈਨੂੰ। ਨਹੀਂ ਪੁਲਿਸ ਜਦੋਂ ਆਪਾਂ ਗਲਤ ਫਿਰ ਡਰ ਲੱਗਣਾ, ਬਸ ਇੱਕ ਚੀਜ਼ ਹੋਰ ਤਾਂ ਦੱਸ ਦਿੰਦਾ ਮੈਂ ਤੇਰੇ ਕੰਮ ਦੀ ਗੱਲ ਲਈ, ਗਲਤ ਵੀ ਹੋਏਗਾ ਨਾ ਅਫਸਰਾਂ ਨਾਲ ਗਾੜੀ ਬੈਸੀ ਨਾ, ਰਿਕੁਐਸਟ ਕਰਕੇ ਆਪਣੀ ਗਲਤੀ ਮੰਨ ਕੇ ਜੇ ਗੁੱਛੀ ਜੇ ਤੇ ਕਰ ਲਈ ਜਾ, ਜੇ ਨੀਵੀਂ ਥਾਬਾ ਦੇ ਜੇ ਤੈਨੂੰ ਨਾ ਜਾਣ ਦੇਣਗੇ ਉਹ ਵੀ ਆਪਣੇ ਵਰਗੇ ਹੀ ਆ, ਦੱਸਦਾ ਨੀ ਲੱਗਦੀਆਂ ਨਾ ਘੈਂਟ ਝੋਟੀਆਂ ਖਲੋਤੀਆਂ, ਮੈਂ ਲੱਗਦੀਆਂ ਨਾ ਘੈਂਟ ਉੱਧਰ ਵੇ, ਉਹ ਲੱਗਦਾ ਜਮਦੂਰ ਦਾ ਝੋਟਾ ਉੱਧਰ ਵੇ, ਚਾਬੀ ਤੇ ਨਿਸ਼ਾਨ ਕਵਾਏ ਫੜ ਲਿਆਉਂਦੇ ਹਾਂ, ਮੀਂਹ ਦੇ ਵਿੱਚ ਗੇੜੀ ਮਾਰਨ ਦਾ ਮਜ਼ਾ ਬੜਾ ਆਉਣਾ, ਚੱਲੀਏ ਚਾਹ ਵੀ ਕਿਵੇਂ ਚੱਲਦੇ ਹਾਂ, ਚਲੋ ਮੀਂਹ ਦੇ ਵਿੱਚ ਤਾਂ ਸਵਾਦ ਹੀ ਬੜਾ ਆਉਣਾ ਗੇੜੀ ਮਾਰਨ ਦਾ, ਉੱਤੋਂ ਸ਼ੀਸ਼ੇ ਕਾਲੇ ਓਏ ਹੋਏ ਹੋਏ ਹੋਏ, ਕਿਆ ਬਾਤ ਹੈ, ਫਿਰ ਪੈਰ ਥੋਂ ਚੱਲਦੇ ਫਿਰ ਉੱਥੋਂ ਹਨਾ, ਉਹ ਮਾਰਕੀਟ 'ਚ ਘੁੰਮ ਫਿਰ ਕੇ ਆਉਂਦੇ ਨਾਲੇ ਗੇੜੀ ਵੱਜੋ, ਰੈਗੂਲਰ ਜਿਮ ਲੱਗਦਾ ਨੀ ਗੁਰੂ ਕੀ ਕਰਾਂ ਮੈਂ, ਕੰਮ ਹੀ ਨੀ ਮੇਰੇ ਨੋਕ ਦੇ, ਕਿਸੇ ਨਾ ਕਿਸੇ ਪਾਸੇ ਮਨ ਦੁਖੀ ਹੋ ਜਾਂਦਾ, ਕੱਲ ਤਾਂ ਪਰਸੋਂ ਦਾ ਪ੍ਰੋਬਲਮ ਤੋਂ ਬੜਾ ਮਨ ਦੁਖੀ ਹੈ ਵਿਚਾਰੇ ਤੋਂ, ਉਹ ਛੱਡ ਤੂੰ ਜਿੰਨੇ ਬੰਦੇ ਹੈ ਨਾ ਆਪਣੇ ਵਲੌਗ ਵੇਖਣੇ ਬਾਈ, ਸਾਰਿਆਂ ਦੀ ਹੀ ਪ੍ਰੋਬਲਮ ਜ਼ਿਕਰ ਕੀਤਾ, ਕਿਉਂਕਿ ਹਰ ਇੱਕ ਬੰਦਾ ਤਾਂ ਵਲੌਗ 'ਚ ਉਹਨੂੰ ਵੇਖਦਾ ਹੈ, ਜਿਹੜੇ ਭਰਾ ਆਪਾਂ ਵੇਖਦੇ ਉਹ ਬੰਦਾ ਨੂੰ ਕਦੀ ਉਹ ਬੰਦਾ ਲਾ ਲਾ ਤੂੰ ਆਪਣੇ ਲਈ ਯਾਰ ਕਿ ਪਿਆਰ ਪਿਆਰ ਦੇਣਾ, ਉਹ ਚੀਜ਼ ਆਪਾਂ ਕਦੀ ਵਲੌਗ 'ਚ ਦਿਖਣੀ ਨਹੀਂ, ਕਿੰਨਾ ਕਰਦਾ ਜੀ ਬਾਈ ਅੱਗੇ ਪਿੱਛੇ ਘੁੰਮਦਾ ਜੀ, ਹੁਣ ਆਹ ਨਿਸ਼ਾਨ ਵਾਲਾ ਕੁੱਤਾ ਵੇਖ ਲਈ, ਇਹ ਹੀ ਬੜਾ ਕਰਦਾ ਜੀ ਕੁੱਤੇ ਨਾਲ ਮੇਰਾ ਪਿਆਰ ਹੀ ਬੜਾ ਸ਼ੁਰੂ ਤੋਂ ਹੀ, ਮੈਂ ਤੰਗ ਬੜਾ ਕਰਦਾ ਤੇ ਲਾੜ ਹੀ ਬੜਾ ਕਰਦਾ ਨਾਲ, ਰਾਖੀ ਕਰਦੀ ਪੂਰੀ ਆਪਣੇ ਕੋਈ ਨਾ ਖਾਉਂਦੇ ਵੇ ਭਾਈ, ਹਾਂਜੀ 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 ਹਾਂ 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 ਦੱਸ ਬੜਾ ਭੌਂਕਦਾ ਸੀ ਹੁਣ, ਹੁਣ ਦੱਸ ਬੜਾ ਭੌਂਕਦਾ ਸੀ ਹੁਣ, ਦੱਸ ਘੁੱਟਦਾ ਗਾ ਤੇਰਾ, ਦੱਸ ਹੁਣ ਬੜੀ ਬਕਵਾਸ ਕਰਨ ਡਿਆ ਜਦੋਂ ਅਸੀਂ ਬੋਹ ਵੱਜਾ ਹੀ ਹੈ, ਦੱਸ ਹੁਣ ਬੋਲ ਬੋਲ ਬੋਲ, ਹਾਏ ਡਰ ਗਿਆ ਸੀ, ਹੈ ਡਰ ਗਿਆ ਸੀ, ਮੁਸ਼ਕਿਲ ਆ ਗਿਆ ਮੈਨੂੰ ਤੇਰੀ, ਹੈ ਗੈਸ ਨਹੀਂ ਲੀ ਤੇਰੀ, ਗੈਸ ਨਹੀਂ ਤੇਰੀ ਸਾਡਾ ਤੇਰੀ ਡਰਨਾ, ਹੈ ਓਏ ਹੈ ਓਏ ਹੈ ਓਏ ਹੈ ਓਏ ਮਿੱਤਰਾ, ਡੀਲ ਹੋ ਗਈ ਜੀ ਡਨ ਸਾਡੀ, ਕਾਹਦੀ ਹੋਈ ਪਕੌੜਿਆਂ ਦੀ, ਪਕੌੜੇ ਖਾਵਾਂਗੇ ਗੋਭੀ ਵਾਲੇ, ਹੋਰ ਕੀ ਮੰਗਵਾਇਆ ਸੀ ਯਾਰ ਚੇਤਾ ਭੁੱਲ ਗਿਆ, ਸਬਜ਼ੀ ਦਾ ਗੋਭੀ ਦੇ ਪਾਲਕ ਅਤੇ ਹੋਰ ਕਿਹੜੇ ਆਲੂ, ਆਲੂ ਵਾਲੇ ਸੌਦਾ ਪਤਾ ਚੱਲਿਆ ਸੀ ਲੈਣ, ਹੁਣ ਚਿਰ ਨੂੰ ਘਰ ਦੇ ਤੇਲ ਤੂਲ ਕਰਦੇ ਗਰਮ, ਚੱਲ ਫਿਰ ਲੱਗੀ ਨਾਲੇ ਨਾਲੇ ਪਾਣੀ ਪੀ ਲਈਏ, ਚਲੋ ਮਿੱਤਰਾ ਕੰਮ ਪਕੌੜੇ ਪਕੌੜੀ ਹੋਊਗਾ, ਮੀਂਹ ਅਸੀਂ ਲਿਆ ਜੇ ਢਾ ਤੇ ਆਉਣਾ ਹੀ ਪਕੌੜਿਆਂ ਦਾ ਸਮਾਨ ਲੈਣ ਜਾਵਾਂਗੇ ਤੇ ਆ ਕੇ ਪਕੌੜੇ ਖਾਵਾਂਗੇ, ਖੋਲ ਦੇਵੇ ਭਾਈ ਨਿਸ਼ਾਨ ਨੂੰ ਫੋਨ ਕਰ, ਕਿੰਨੀ ਖੁਸ਼ੀ ਲੈਣੀ ਆ, ਕਦੀ ਘਰ ਵਾਸਤੇ ਸਬਜ਼ੀ ਲਈ ਸਾਲਿਆ,
ਆਪਣੇ ਲੈਨੇ ਨਾ ਆਪਾਂ ਆਪਣੇ ਮਤਲਬ ਲਈ ਆਲੂ ਲੈ ਲੈਣਾ ਬਾਈ ਪਿਆਜ਼ ਵੀ ਲੈ ਲੈਣਾ ਹੁੰਦਾ ਆਲੂ ਚਾਹੀਦੇ 2 ਕਿਲੋ ਨਾਲੇ ਗੋਭੀ ਦੇ ਪਕੌੜੇ ਬਣਾਣੇ ਸੀ ਜਾ ਕੇ ਅੱਜ ਤੇ ਕੱਲ ਨੂੰ ਬਣਾਣੀਆਂ ਕੱਲ ਨੂੰ ਗੱਲਾਂ ਮੇਰੀ ਨਾਨੀ ਇਹ ਲੜ ਪੈਣਾ ਮੈਨਾਂ ਵੇਖਣਾ ਹੋਰ ਪਾਸੇ ਪਕੌੜੇ ਖਾਈ ਜੰਨ ਡੰਗਲ ਨਹੀਂ ਬੈਂਕ ਨਹੀਂ ਡੰਗਲ ਬੈਂਕ ਦਾ ਡੰਗਲ ਸਤਾਦ ਨਾਰੀਲ ਪਾਣੀ ਨਹੀਂ ਮਿਲੂ ਯਾਰ ਉਹ ਕੋ ਮਿਲਣਾ ਨਾ ਪੀਣਾ ਨਾਲੇ ਮੀੜਾ ਹੀ ਆਮ ਦਾ ਸਵਾਦ ਦੇਖੀ ਆਪਣੇ ਪਿੰਡ ਵਰਗੇ ਕਿ ਨਹੀਂ ਜਿਹੜੇ ਆਪਣੇ ਪਿੰਡ ਵਾਲੇ ਸ਼ਾਹ ਜਾਮ ਨੂੰ ਖੜਾ ਇੱਕ ਕਿਹੜੇ ਰਾਜ ਜਾਮਨੂੰ ਹੈ ਰਾਜਸਥਾਨ ਵਾਲੇ ਰਾਜਸਥਾਨ ਵਾਲੇ ਝੂਠ ਬੋਲੇ ਜਿਹੜਾ ਰਾਜਸਥਾਨ 'ਚ ਮਾਮਾ ਜਾਮਨ ਨਹੀਂ ਹੁੰਦੇ ਨਾ ਰਾਜਸਥਾਨ ਜਾਮਨ ਹੁੰਦੇ ਨਹੀਂ ਇਹਦੇ ਝੂਠ ਬੋਲ ਗਿਆ ਵੇਲਾ ਫਿਰ ਬੜਾ ਸ਼ਤਾਨ ਹੈ ਤੂੰ ਗੁਰੂਆ ਬੜਾ ਸ਼ਤਾਨ ਹੀ ਗੁਰੂਆ ਪਰ ਅਸੀਂ ਜਾ ਕੇ ਪਕੌੜੇ ਖਾਣੇ ਆ ਭਾਈ ਸਮਾਨ ਲੈ ਯਾਰ ਨਹੀਂ ਤਾਂ ਜਾ ਕੇ ਕੰਮ ਪਕੌੜਿਓ ਪਕੌੜੀ ਉਹ ਪਕੌੜਿਓ ਪਕੌੜੀ ਮੌਸਮ ਬੜਾ ਵਧੀਆ ਵਾ ਪਰ ਇਹ ਕਿ ਮੀਂਹ ਪੈਣ ਤੋਂ ਬਾਅਦ ਹੁਣ ਜਿਹੜੀ ਗਰਮੀ ਪੈਣੀ ਹੈ ਨਾ ਓਏ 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 ਸਾਰੇ ਪਕੌੜਿਆਂ ਦਾ ਮਜ਼ਾ ਮਾਰ ਦੇਣਾ ਸੋ ਛੇਤੀ ਛੇਤੀ ਬਣਾ ਕੇ ਖਾਵਾਂਗੇ ਯਾਰ ਵੇਖਾਂਗੇ ਕੀ ਮਾਹੌਲ ਬਣਦਾ ਪਕੌੜੇ ਖਾਵਾਂਗੇ ਤੈਨੂੰ ਵੀ ਪਕੌੜੇ ਤੈਨੂੰ ਅਸੀਂ ਖਵਾਉਣੇ ਆ ਹੋਰ ਤੈਨੂੰ ਕਿਸੇ ਨੇ ਸੁਲਾ ਨਹੀਂ ਮਾਰਨੀ ਠੀਕ ਹੈ ਨਾ ਜਾਲੀ ਸੈਂਸਰ ਵਾਲੀਆਂ ਆਹਾਂ ਭੜਾ ਆਏ ਤੇਰਾ ਆਹ ਪਕੌੜੇ ਪਕੌੜੇ ਤਾਏ ਤਾਏ ਹੋਣੀ ਆਏ ਇਹ ਤਾਏ ਹੋਣੀ ਮੁੰਡਾ ਖੜਾ ਕੇ ਤੇ ਪਕੌੜਿਆਂ ਵਾਸਤੇ ਸਮਾਨ ਲੈਣ ਚੜ ਗਏ ਆ ਤੁਸੀਂ ਉਹ ਟੱਟੀ ਬੈਠੇ ਸੀ ਆਹ ਬਈ ਬੜਾ ਟਾਈਮ ਲਾਤਾ ਨਿਸ਼ਾਨ ਬਈ ਯਾਰ ਜਿਹੜਾ ਫੋਨ ਨਾਲ ਲੈ ਜਾਂਦਾ ਨਾ ਚਿੱਲ ਕਰਦਾ ਨਹੀਂ ਨਾ ਮਿਲੇ ਫੋਨ ਵੀ ਲਾਈਟ ਮੋ ਫੋਨ ਨਾਲ ਜਿਹੜਾ ਲੈ ਜਾਂਦੇ ਨਾ ਫੋਨ ਪਾਉਂਦਾ ਸਿਆਪਾ ਕੁੜੀਆਂ ਚੇਤਾ ਬੁਲਾਉਂਦਾ ਕਿ ਟੱਟੀ ਕਰਨੀ ਕੁੜੇ ਫੋਨ ਚ ਮੈਂ ਤਾਂ ਜਾਇ ਲਾ ਕੋਈ ਡਿਸਟਰਬ ਨਾ ਕਰੇ ਉਹ ਤੇ ਗੱਲ ਆ ਨਾ ਹੋਰ ਦੋਵਾਂ ਸਾਲਾਂ ਨੂੰ ਸੀਟ ਵੀ ਐ ਲਾਲਸ ਆ ਕੇ ਬੈਠਦੇ ਨਾਲ ਹੀ ਲਾਲਾ ਕਰਨੀ ਆਪਾਂ ਬੈਠ ਤੇ ਨਾਲ ਹੀ ਉੱਠ ਕੇ ਥੱਲੇ ਨਾਲ ਹੀ ਸੀਟ ਆ ਕਰਨੀ ਬਾਥਰੂਮ ਦੇ ਜਾਂਦਾ ਕਸ਼ਟ ਕਰਨਾ ਨਹੀਂ ਜ਼ਿੰਦਗੀ ਨਹੀਂ ਸੌਖੀ ਕਰਦਣੀ ਦੋਵਾਂ ਸਾਲਾਂ ਨੂੰ ਗੁਰੂਆ ਇਹ ਤਾਂ ਕਈ ਹੈਗੀ ਚੀਜ਼ ਐ ਲਾਓ ਤਾਰ ਉਧਰੋਂ ਲੱਕੀ ਫੜਾਈ ਮੜੀ ਕੀ ਚੀਜ਼ ਐ ਤੇ ਲਾਈਟ ਜਗਦੀ ਐ ਬਈ ਰਾਤ ਨੂੰ ਬੜੀ ਅਡੰਗ ਲਾਉਣਾ ਇਹਦੇ ਰਾਤ ਨੂੰ ਕੀ ਆਪਾਂ ਹੁਣੇ ਆਪਾਂ ਟੈਸਟ ਮੈਚ ਵਿਖਾਉਣਾ ਇਹਦਾ ਅੰਦਰ ਰੱਖ ਕੇ ਹੈਨਾ ਰਾਤ ਨੂੰ ਵੇਨੇ ਜਗਾੜ ਲੈ ਠੀਕ ਆ ਗੁਰੂਆ ਰਾਤ ਸੌਂਦਾ ਲੇਟ ਹੈ ਸਵੇਰੇ ਉੱਠਦਾ ਲੇਟ ਹੈ ਤੇ ਮੈਂ ਇੱਥੇ ਕੱਲਾ ਖਾਂਦਾ ਰਹਿੰਦਾ ਬਾਜੋ ਸਾਰੇ ਘਰ ਹੈ ਦੱਸਦਾ ਨੀ ਲੱਕੀ ਵੀਰ ਹੋਣੀ ਹੈਗੇ ਨਾ ਲੱਕੀ ਚੱਲਿਆ ਬਸ ਹੁਣ ਗੁਰੂਆ ਮੈਂ ਹੁਣ ਦੱਸ ਏਡਾ ਸੋਹਣਾ ਮੌਸਮ ਹੋਇਆ ਪਿਆ ਤੇ ਮੈਂ ਕੀ ਕਰਾਂ ਹੁਣ ਸਮਝ ਨਹੀਂ ਆਉਂਦੀ ਕਿੱਡਾ ਸੋਹਣਾ ਵਿਊ ਆਉਣ ਡਿਆ ਪਾਸੇ ਡੁੱਬੂਗਾ ਤੇ ਸਵੇਰੇ ਚੜੂਗਾ ਵੀ ਤੇ ਹੋਰ ਜੇ ਦਿਨ ਮਾੜੇ ਹੋਏ ਦਿਨ ਚੰਗੇ ਵੀ ਆਉਂਦੇ ਆ ਆਹੋ ਨਹੀਂ ਆਉਣਗੇ ਲੈ ਆਵਾਂਗੇ ਆਵਾਂਗੇ ਬਾਬੇ ਨੂੰ ਕਹਿ ਕੇ ਬਾਬਾ ਜੀ ਕਿਰਪਾ ਜਿੱਦਾਂ ਹੁਣ ਕੀਤੀ ਥੋੜੀ ਹੋਰ ਕਰ ਦੋ ਕੰਮ ਪਕੌੜੇ ਪਕੌੜੇ ਆ ਪਿਆ ਜੀ ਨਾਲ ਚੀਆ ਸੌਸ ਪਾ ਨਿਸ਼ਾਨ ਪਕੌੜਾ ਖਾਈਏ ਫਿਰ ਮੈਨੂੰ ਬਾਅਦ ਸਟੋਰੀ ਬਣਾਉਣ ਦੇ ਚੱਕਰ 'ਚ ਕੈਮਰਾ ਸਾਫ਼ ਹੋਣ ਡਿਆ ਸਭ ਪਤਾ ਮੈਨੂੰ ਕੈਮਰਾ ਨੰਬਰ 2 ਚੱਲਣ ਲੱਗਾ ਮੇਰੇ ਵੀਰੇ ਦੱਸਦੀ ਆ ਮੌਸਮ ਵਧੀਆ ਪਕੌੜੇ ਬਣਾਏ ਯਾਰ ਉਹਨਾਂ ਨੇ ਕਿਹੜਾ ਖਾਧਾ ਜਾਵੇ ਮੈਨੂੰ ਸਮਝ ਨਹੀਂ ਆਉਂਦੀ ਪਕੌੜਿਆਂ ਨਾਲ ਯਾਰ ਉਹਨਾਂ ਨੇ ਮਾਰ ਲਈਆਂ ਲੀੜਾਂ ਜ਼ਿਆਦੀਆਂ ਅਤੇ ਹੁਣ ਨਿਸ਼ਾਨ ਕਹਿਣ ਡਿਆ ਕਿ ਲਾਂਡੇ ਮੌਲ ਜਾਣਾ ਅਤੇ ਹੋਏ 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 ਉੱਠਣ ਦੀ ਕੋਈ ਵਾਹ ਨਹੀਂ ਹੈਗੀ ਪਰ ਸੱਜੀ ਦੇ ਨਾਲ ਜਾਣਾ ਪੈਣਾ ਠੀਕ ਹੈ ਪਰ ਪਕੌੜੇ ਕੱਲ੍ਹ ਨੂੰ ਗੱਲਾਂ ਕਰਾਤੀਆਂ ਜੀ ਤੁਸੀਂ ਮੇਰੇ ਮੂੰਹ ਤੋਂ ਵੇਖ ਸਕਦੇ ਜੀ ਗਰਮਾ ਗਰਮ ਪਕੌੜੇ ਖਾ ਕੇ ਲਾਲੀਆਂ ਪਖੰਡੀਆਂ ਅਤੇ ਇਹ ਤਿਆਰ ਹੋ ਕੇ ਬਾਹਰ ਨੂੰ ਆਉਂਦੇ ਜਾਂਦੇ ਆ ਮੈਂ ਵੀ ਜਾਣਾ ਯਾਰ ਨਾਲ ਤੁਸੀਂ ਖਰਾਬ ਕੀਤਾ ਕੀ ਬਾਹਰ ਕਿਉਂ ਖਰਾਬ ਕੀਤਾ ਆਹ ਬਲਾ ਬਲਾ ਚਲੋ ਜੀ ਲਾਂਟੇ ਮੌਲ ਦੀ ਤਿਆਰੀ ਖਿੱਚ ਲਈ ਆ ਤਾਏ ਹੋਣਾਂ ਨਾਲ ਜਾਣਾ ਪੈਣਾ ਮੈਂ ਠੀਕ ਨਹੀਂ ਜ਼ਿਆਦਾ ਖਾਲੇ ਆ ਛੱਡ ਜਾਓ ਮੈਨੂੰ ਇੱਥੇ ਲੈ ਵੀ ਮਿੱਤਰਾ ਵੈਲਕਮ ਟੂ ਚੰਡੀਗੜ੍ਹ ਯਾਲੀਆਂ ਨੇ ਲਾਈਆਂ ਮੁੰਡਿਆਂ ਨੇ ਤੇ ਮੈਨੂੰ ਲੱਗਦਾ ਪਾਰਟੀ ਨਹੀਂ ਬਣਨੀ ਚਾਹੀਦੀ ਵਾਹਿਗੁਰੂ ਮਿਹਰ ਕਰੇ ਬਣ ਕੇ ਨਹੀਂ ਨਹੀਂ ਨਹੀਂ
ਬਾਬਾ ਸੁੱਖ ਰੱਖੇ ਨਾ ਹੀ ਬਣੇ ਮਿੱਤਰਾ ਰੌਣਕਾਂ ਲੈ ਵੀ ਮਿੱਤਰਾ ਕੰਮ ਮਹਿੰਗਾ ਆ ਮਹਿੰਗਾ ਪੈ ਗਿਆ ਕੰਮ ਉਹ 50000 ਦੀ ਆ ਡਰਾਈਵਰ ਦੀ ਸਾਲੀ ਆ ਆਹ ਵਾਲਾ ਨਾ ਕੀ ਇਹ ਚਾਹ ਹੋ ਜਾ ਕੀ ਰੁਪਏ ਦੀ ਨਿਸ਼ਾਨ ਵੇਲਾ ਤਾਰ ਜੀ ਲੱਗੀ ਨਹੀਂ ਲੈ ਕੇ ਭੱਜ ਗਏ ਬੋਲ ਲੈਣਾ ਨਾ ਉਹ ਤਾਂ ਮੈਂ ਤੇਰੇ ਨਹੀਂ ਲੈਣ ਦੇ ਆ ਲੈਣ ਦੇ ਮਾਮਾ ਸਾਡੇ ਤੇ ਵਾਲ ਉੱਡਾ ਤੇ ਗਏ ਹੁਣ ਜਿਹੜੇ ਉੱਡਣੇ ਸਾਡੇ ਤੇਰੇ ਨਹੀਂ ਹੀ ਦੁੰਦੇ ਹੁਣ ਉਹਦੇ ਨੂੰ ਇਹ ਗੱਲ ਦਾ ਪਤਾ ਹੋਰ ਆ ਕਿ ਮੂੰਹ ਦੇਖ ਪਿਆ ਯੂ ਕੋਈ ਗੱਲ ਨਹੀਂ ਆ ਹੁਣ ਅਸੀਂ ਪਥੌਣ ਤੇ ਜਣ ਆ ਗਏ ਆ ਪਥੌਣ ਤੇ ਆ ਗਏ ਮੂੰਹ ਖਾਉਣ ਦੇ ਵਿੱਚ ਚਾਰ ਪੰਜ ਦਿਨ ਲੱਗੇ ਨਾ कपड़े लेने निशान दे यार पसंद आ गए मैं नप दी गली पैसे कड़े नाल लै जाने किस्तां कुस्तां भर देनियां आपां आ जाओ भाई असीं ते पी लिया ते निशान डोल लिया है थोड़ा खा लिया करो राशन है पहला तू पैप च बजा इत फिर तू नशे डोल आया रुपया तू 400 खराब कर आया है इधर गाहक दिखी जाते अपने उन्हें कदों कहना उन्होंने सूत्र आ गया 400 फेर दो मैं ना सूत्र आ गया तो लभदे इहो जे गाहक आउण इहो जे बंदे लभदे गए आउण साडे कोल ते शेक डोल डोल दुबारा आर्डर करना है पर आह बड़ा आह बड़ा सवाल जी मैनू एक होर कर दे नाल दा हेलो आ गया आ गया चंगी दा रिव्यू दिना के मेरा भरा उस चीज ते कोई बंदा पैसे कोई बंदा उस चीज ते पैसे खराब ना करे दसदा मैं घरे जाके वेला जाके मैं अज गाने सुना दो पहुंच गए घरे ते हुणी टिकन वाली जिंसा नहीं है ਬੱਚਿਆਂ ਨੂੰ ਤਾਰ ਕੇ ਫਿਰ ਜਾਣਗੇ ਪਰ ਸਿੱਧੂ ਕਿੱਥੇ ਆ ਉਹਨੂੰ ਕਰੀਏ ਫੋਨ ਪਿੰਡ ਚਲੇ ਗਿਆ ਲੈ ਮੈਨੂੰ ਤੂੰ ਪਿੰਡ ਨਹੀਂ ਜਾਣ ਦੇਣਾ ਤੇ ਬੰਦੇ ਬਾਕੀ ਪਿੰਡ ਘੱਲ ਸਾਰੇ ਮੈਨੂੰ ਪਤਾ ਨਹੀਂ ਲੱਗਾ ਇੱਕੋ ਦਮ ਨਿਕਲ ਗਿਆ ਜਾਣ ਉਹਨੂੰ ਨਹੀਂ ਦੇਣਾ ਹੈ ਕਿੱਡੀ ਗਲਤ ਗੱਲ ਹੈ ਯਾਰ ਬਹੁਤ ਜ਼ਿਆਦਾ ਗਲਤ ਗੱਲ ਹੈ ਤੇ ਹੈ ਆਪੋ ਤੂੰ ਹੋ ਕੇ ਫਿਰ ਚੱਲਦੇ ਹਨਾ ਡਾਵੇ ਜੀ ਹਨਾ ਤੂੰ ਇੱਕ ਵਾਰ ਗੇੜਾ ਮਾਰਈਏ ਮੌਲ ਚੱਲ ਵੇਈਏ ਤੇ ਕੀ ਇਹ ਮੌਲ ਜਾ ਤੇ ਓਕੇ ਹੈ ਬਸ ਇਹ ਫਿਰ ਚੱਲਦੇ ਤੇ ਤੁਹਾਨੂੰ ਇੱਕ ਕੰਮ ਦੀ ਗੱਲ ਦੱਸਦਾ ਟਿਮ ਹੋਟਲ ਵਾਲਿਆਂ ਦਾ ਸਟ੍ਰਾਬੇਰੀ ਸ਼ੇਕ ਮੇਰਾ ਭਰਾ ਕੋਈ ਨਾ ਪੀਓ ਮੈਂ ਪੀਤਾ ਜਿਹੜੇ ਮੈਂ ਐਵੇਂ ਆਖਾਂ ਆਪਾਂ ਚਲੋ ਗਲਤ ਚੀਜ਼ ਨਹੀਂ ਦੱਸੀ ਦੀ ਜਮਾਂ ਬੇਕਾਰ 400 ਰੁਪਇਆ ਲਾਇਆ ਇਹਨਾਂ ਦਾ ਇੱਕ ਨਾ ਉਹ ਆਉਂਦਾ ਦੂਜਾ ਬੜਾ ਸਵਾਦ ਹੈ ਜਿਹੜਾ ਕੇਲੇ ਵਾਲਾ ਉਹਦੇ ਵਿੱਚ ਕੈਰੇਮਿਲ ਜਿਹਾ ਪੈਂਦਾ ਆ ਉਹ ਬੜਾ ਸਵਾਦ ਹੈ ਉਹ ਮੈਂ ਕਰਾਇਆ ਸੀ ਅਤੇ ਇਹ ਕਰਾਇਆ ਨਿਸ਼ਾਨ ਨੇ ਆਹ ਸਾਰਾ ਉੱਦਾਂ ਹੀ ਪਿਆ ਇੱਕ ਦੋ ਕਰਾਏ ਪਹਿਲਾਂ ਸਾਲਾ ਇਹ ਚੁੱਕਣ ਲੱਗਿਆ ਡੁੱਲ ਗਿਆ ਨਿਸ਼ਾਨ ਕੋ ਫਿਰ ਦੁਬਾਰਾ ਕਰਾਇਆ ਤਾਂ ਸਾਨੂੰ ਨਹੀਂ ਪਤਾ ਸੀ ਕਿ ਇੰਨਾ ਬੇਕਾਰ ਹੈ ਹਾਏ ਤੇ ਪੈਸੇ ਖਰਾਬ ਹੋ ਗਏ ਇਹਦੇ ਵਿੱਚ ਸੋ ਮੇਰਾ ਭਰਾ ਇਸ ਚੀਜ਼ ਦੇ ਪੈਸੇ ਨਾ ਖਰਾਬ ਕਰਿਆ ਦੂਜਾ ਜਿਹੜਾ ਬਣਾਉਣੇ ਜਿਹੜਾ ਕਿੱਲੇ ਵਾਲਾ ਕੈਰੇਮਿਲ ਵਾਲਾ ਉਹ ਪੀ ਲਿਓ ਉਹ ਸਾਲਾ ਐਡਾ ਸਵਾਦ ਹੈ ਮੈਂ ਘਰੇ ਆ ਗਿਆ ਅਤੇ ਮੇਰਾ ਫਿਰ ਜੀ ਕਰਨ ਦਿਆ ਉਹਨੂੰ ਇੱਕ ਰਾਂ ਪੀ ਗਿਆ ਵਾ ਬੜਾ ਸਵਾਦ ਹੀ ਮੈਂ ਨਾ ਕੱਲ੍ਹ ਨੂੰ ਗੱਲਾਂ ਕਰਾਤੀਆਂ ਉਹ ਸ਼ੇਕ ਨੇ ਪਰ ਆਹ ਸਾਲਾ ਜਮਾਂ ਬੇਕਾਰ ਜੀ ਹੈਂ ਇਹਨੇ ਨਾ ਕਹਿੰਦੇ ਨਾ ਮੈਂ ਕੀ ਕਹਾਂ ਮੈਂ ਬਸ ਮੈਂ ਤੁਹਾਨੂੰ ਦੱਸਦਾ ਕਿ ਇੱਥੇ ਪੈਸੇ ਨਾ ਖਰਾਬ ਕਰੇ ਮੇਰਾ ਭਰਾ ਠੀਕ ਆ ਬਾਕੀ ਕਿਹੜਾ ਉੱਤੋਂ ਗੇੜਾ ਮਾਰੀਏ ਅਤੇ ਫਿਰ ਚੱਲਦੇ ਬਾਹਰ ਨੂੰ ਨਿਕਲਦੇ ਨਾਲੇ ਚੂਰੀ ਚਾਰੀ ਖਾ ਕੇ ਆਉਂਦੇ ਹਾਂ ਮਿੱਤਰੋ ਯਾਰ ਸਵੇਰ ਤੋਂ ਨਾ ਪੱਕਾ ਜਿਮ ਸ਼ੁਰੂ ਕਰਨਾ ਤੁਹਾਡੇ ਭਰਾ ਨੇ ਬੜਾ ਅੱਜ ਮਨ ਬਣਾ ਲਿਆ ਵਾ ਕਿ ਸਵੇਰੇ ਜਿਮ ਸ਼ੁਰੂ ਕਰਨਾ ਤਾਂ ਜਿਮ ਦਾ ਸਪਲੀਮੈਂਟ ਲੈ ਕੇ ਆਉਣਾ ਸਵੇਰੇ ਕੱਲ੍ਹ ਜਾਵਾਂਗੇ ਯਾਰ ਹੋਣੀ ਲੁਧਿਆਣੇ ਸਪਲੀਮੈਂਟ ਲੈ ਕੇ ਆਵਾਂਗੇ ਕਿ ਸਰੀਰ ਸ਼ੁਰੂ ਕਰੀਏ ਕੈਮ ਡੋਲਾ ਤਾਂ ਕੈਮ ਆ ਬਸ ਇੱਕ ਪੰਪਿੰਗ ਘੱਟ ਗਈ ਹੈ ਸਵੇਰੇ ਬੈਲਟ ਆ ਜਿਮ ਦਾ ਜਿੰਨਾ ਸਮਾਨ ਸਾਰਾ ਮੈਂ ਸਵੇਰੇ ਇਕੱਠਾ ਕਰਨਾ ਤਾਂ ਜਿਮ ਸ਼ੁਰੂ ਕਰਨਾ ਬਹੁਤ ਭਰਾਵਾਂ ਦੇ ਮੈਸੇਜ ਆਉਣ ਡੇ ਕਹਿੰਦੇ ਕਿ ਬਾਈ ਜਿਮ ਵਾਲਾ ਚੈਨਲ ਬਣਾਇਆ ਤਾਂ ਵਲੌਗ ਨਹੀਂ ਪਾਇਆ ਪੈਸੇ ਤਾਂ ਪਾਈ ਜਾਣੇ ਜਦੋਂ ਟਾਈਮ ਲੱਗੂ ਉੱਥੇ ਪਾਲਿਆ ਕਰਾਂਗੇ ਉੱਥੇ ਸਪੈਸ਼ਲ ਥੋੜ੍ਹੇ ਬਣਾ ਕੇ ਪਾਇਆ ਕਰਾਂਗੇ ਇੱਥੇ ਡੇਲੀ ਰੂਟੀਨ ਦੇ ਹਿਸਾਬ ਨਾਲ ਪਾਈ ਜਾਵਾਂਗੇ ਡੇਲੀ ਰੂਟੀਨ ਦੇ ਵਿੱਚ ਜਿੰਨਾ ਜਿਹੜੀ ਵੀ ਆਪਾਂ ਐਕਸਰਸਾਈਜ਼ ਲਾਵਾਂਗੇ ਜਿਹੜਾ ਜਿਹੜਾ ਜਿਮ ਲਾਵਾਂਗੇ ਜਿਮ ਦੇ ਜਿਹੜਾ ਵਰਕਆਊਟ ਕਰਾਂਗੇ ਉਹਦੀ ਪਾਈ ਜਾਵਾਂਗੇ ਫਿਲਹਾਲ ਮੈਂ ਸੁੱਟ ਕੇ ਨਹੀਂ ਆਇਆ ਇਹਨੂੰ ਨਿਸ਼ਾਨ ਨੂੰ ਪਿਆਵਾਂਗੇ ਉਹਨੇ ਕਰਾਇਆ ਨੋਡੀ ਵੇ ਨੋਡੀ ਨੋਡੀ ਓਏ ਹਾਂ ਲੈ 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 ਡਰਦਾ ਬੜਾ ਮੇਰੇ ਤੋਂ ਵੀ ਹੈ ਨਾ ਤੈਨੂੰ ਮੈਂ ਕੁਝ ਨਹੀਂ ਆਉਂਦਾ ਤੈਨੂੰ ਕੁਝ ਨਹੀਂ ਆਉਂਦਾ ਤੈਨੂੰ ਮੈਂ ਪਿਆਰ ਕਰਦਾ ਤੇ ਮੇਰੇ ਤੋਂ ਫਿਰ ਤੂੰ ਡਰਦਾ ਨਹੀਂ ਖੇਡਦਾ ਹੀ ਮੇਰੇ ਨਾਲ ਅੱਜ ਫਿਰ ਖੇਡਣਾ ਹੀ ਕਰ ਲੈਂਦੇ ਖੇਡਣਾ ਹੀ ਮਿੱਤਰਾ ਕਹਿੰਦੇ ਉਹ ਡਰਾਇਰ ਆ ਜਿਹਨੇ 50000 ਰੁਪਇਆ ਲਵਾਤਾ
ਇਹਦੇ ਫਾਇਦੇ ਕੀ ਆ? ਕੀ ਫਾਇਦੇ ਇਹਦੇ? ਸਿਰਫ ਕੰਪਨੀ ਦੀ ਮਹਿੰਗੀ ਡੈਸਨ ਵੇ ਪਾਊ, ਦੱਸ ਕੀ ਇਹਦੇ ਵਿੱਚ ਏਡਾ ਖਾਸ? ਕੋਈ ਖਾਸ ਨਹੀਂ, 50,000 ਦੀ ਡਰਾਇਵਰ, 50,000 ਦੀ ਹੈਂ, ਉਹ ਮੈਂ 5,000 ਦੀ ਲਿਆਉਂਦੀ, ਉਹਦਾ ਅਜੇ ਤੱਕ ਮੇਰੀ ਖਰਾਬ ਨਹੀਂ ਹੋਣ ਦੀ, ਫਿਲਿਪਸ ਦੀ ਕਾਹਨੂੰ ਗੱਲਾਂ ਕਰਾਈ ਜਾਂਦੀ ਆ ਹੈਂ? ਉਹ ਹੱਸਦੀ ਵੇ, ਪੈਸੇ ਖਰਚਾ ਕੇ ਹੋਣਾ ਠੀਕ ਹੈ, ਗੁੱਲਾ ਕੱਢਦਾ ਤੂੰ, ਮੈਂ ਨਹੀਂ ਆ ਇੱਥੇ ਲੈਵਾਂ, ਦੱਸ ਕੀ ਪੀਣਾ ਹੈ? ਠੰਡੀ ਤਾਂ ਮੇਰਾ ਤਾਂ ਮਜੀਟੋ ਪੀ, ਜੇ ਚੂਰੀ ਖਾਣੀ ਚੂਰੀ ਲੈ ਆਉਣਾ, ਕੀ ਦੱਸਾਂ ਲਿਆ, ਜੋ ਕਹੇਗਾ ਉਹ ਲਿਆ ਦਾਂਗੇ, ਇਹ ਉਹ ਲਿਆ ਦਾਂਗੇ, ਤੁਸੀਂ ਨਾ ਪਿੰਡ ਤੋਂ ਮੈਨੂੰ ਜਾਣ ਨਹੀਂ ਦੇਣ ਡਿਆ, ਬੜੀ ਗਲਤ ਗੱਲ ਹੈ ਤੇਰੀ ਯਾਰ, ਇਹ ਬੰਦਾ ਨਹੀਂ ਜਾਣ ਦੇਣ ਡਿਆ, ਹੁਣ ਮੈਂ ਤਾਂ ਕਰਕੇ ਕੱਲ੍ਹ ਸਪਲੀਮੈਂਟ ਦਾ ਸਮਾਨ ਜਿਹੜਾ ਵਾ ਉਹ ਲੈ ਕੇ ਆਉਣ ਲੱਗਾ, ਇੱਥੇ ਜਿੰਮ 'ਚ ਮਿਲਾਵਾਂਗੇ, ਨਾਲ ਇਹਨੂੰ ਲਵਾਵਾਂਗੇ, ਜਿੰਮ ਸ਼ੁਰੂ ਕਰਨਾ ਆਪਾਂ ਦੁਬਾਰਾ, ਕਹਿੰਦੀਆਂ ਗੱਲਾਂ ਤੇਰੀਆਂ, ਧੱਕੇ ਨਾ ਕਰਾਉਣਾ ਪੈਣਾ, ਜੇ ਇੱਥੇ ਰਹਿ ਪਿਆ ਫਿਰ ਤਾਂ ਮੈਂ ਕਰਾ ਦੂੰਗਾ ਤੇਰਾ, ਫੋਨ ਮਾਰਦਾ ਜਾ ਕੇ ਫਿਰ ਦੱਸ ਦੇ ਕੀ ਕਹਿਣਾ ਤੇਰਾ, ਚਾਹੇ ਚੂਰੀ ਹੈ ਮੈਨੂੰ, ਚਾਹੇ ਚੂਰੀ ਕਿ ਮਜੀਟੋ, ਮਜੀਟੋ ਪੀ ਲਈਏ ਤੇ ਚਾਹੇ ਚੂਰੀ ਪੈਕ ਕਰਾ ਲਾਂਗੇ, ਭੁੱਖ ਆਪਾਂ ਨੂੰ ਫੇਰ ਲੱਗ ਜਾਣੀ ਹੈ, ਉਹਨੂੰ ਕਹਦੇ ਸਾਲਿਆ ਮਜੀਟੋ ਤੇ ਫੇਰ ਪੀਣ ਵਾਲੇ ਹੋ ਗਏ ਆਪਾਂ, ਕਿਤੇ ਮੁੱਕ ਗਏ ਦੁਬਾਰਾ ਪੀਣ ਵਾਲੇ ਹੋ ਗਏ ਆ, ਤੇ ਹੋਰ ਗੁਰੂਆ ਰੋਟੀ ਖਾਦੀ ਸੀ ਉਹ ਲਿਆਵੇ, ਫਿਰ ਚੂਰੀ ਲਿਆਦੇ ਆ, ਇਹਨੇ ਦੂਰੇ ਦੂਰੇ ਮਜੀਟੋ ਪੀਣ ਵਾਲੇ ਹੋ ਗਏ ਆ, ਤੇ ਬੜੀ ਗਲਤ ਗੱਲ ਹੈ ਗੁਰੂਆ, ਟਾਈਮ ਕਿੰਨਾ ਗੱਲ ਹੈ, ਚੂਰੀ ਵੀ 12:30 ਹੋ ਗਏ, ਪਿੰਡ ਤੁਸੀਂ ਮੈਨੂੰ ਜਾਣ ਨਹੀਂ ਦੇਣ ਦੇ, ਤੇ ਕੱਪੜੇ ਲੈ ਕੇ ਦੋ ਸਵੇਰੇ ਬੰਦੇ ਦੇ ਪੁੱਤਾਂ ਨੂੰ, ਇੱਥੋਂ ਦੋ ਜੀਨ ਦੀਆਂ ਪੈਂਟਾਂ ਲੈ ਦੋ, ਦੋ ਸੈਂਡੋ ਲੈ ਦੋ, ਦੋ ਪਜਾਮੇ ਲੈ ਦੋ, ਇੱਕ ਬੂਟਾਂ ਜੋੜਾ ਲੈ ਦੋ, ਉਹ ਸਵੇਰੇ ਫਿਰ ਚੱਲਦੇ ਇਹਨਾਂ ਕੋਲ, ਇਹ ਵੇਲੇ ਬੰਦ ਹੋ ਜਾਣੇ 12:30 ਹੁੰਦੇ ਆ, ਚੋਰੀ ਆ ਗਈ ਫਾਈਨਲੀ ਆਪਣੀ, ਤੇ ਨਾਲ ਦੇ ਨੱਪਤੀ ਉਹਦੇ ਕੋਲ ਡਿਸਪੋਜ਼ਲ ਨਹੀਂ ਹੈਗੇ ਭਾਬੂ ਦੇ ਕੋਲ, ਤਿੰਨੇ ਚੋਰੀਆਂ ਇੱਕੇ 'ਚ ਪੈਕ ਕਰਤੀਆਂ, ਤੇ ਇਹ ਸਾਡਾ ਇੱਕੋ ਹੀ ਬੰਦਾ ਕਿਲੀ ਨੱਪ ਗਿਆ ਜੀ, ਮਹਾਂ ਖੋਈਏ ਜਦੋਂ ਮੈਂ ਹੈਂ ਉਹਨੂੰ ਗੱਲਾਂ ਕਰਾਈਏ, ਤਾਂ ਟਾਈਮ ਵੇਖੋ ਕਿਹੜਾ ਹੁਣ ਹੈ, ਕਿਹੜੇ ਟਾਈਮ ਦੀਆਂ ਚੋਰੀਆਂ ਚੱਲਣੀਆਂ ਹੋਏ, 12:30 ਹੋ ਗਏ, ਅੱਜ ਬਸ ਲਾਸਟ ਟਾਈਮ ਚੀਟ ਮੀਲ ਕਰਨੀ, ਇਸ ਤੋਂ ਬਾਅਦ ਕੱਲ੍ਹ ਤੋਂ ਜਿੰਮ ਸ਼ੁਰੂ ਕਰ ਦੇਣਾ, ਬਸ ਮੇਰਾ ਉਹ ਕੱਲ੍ਹ ਆ ਗਿਆ, ਸਮਝ ਲਓ ਮੈਂ ਕੱਲ੍ਹ ਤੋਂ ਸ਼ੁਰੂ ਕਰ ਦੇ ਗੁਰੂਆ, ਢਿੱਡ ਘੱਟੋ ਵਾ ਬਾਜੋ, ਆਹ ਮੈਸੇਜ ਆਉਣੇ ਆਪਾਂ ਨੂੰ, ਸਬਰ ਨਹੀਂ ਹੁੰਦਾ, ਫਿਰ ਸ਼ੁਰੂ ਕਰਤਾ ਜੇ ਪੀਓ ਪੀਓ ਪੀਓ, ਇਹ ਕੀ ਹੈ ਪੀਓ, ਮੇਰੇ ਘਰੇ ਦੀ ਪੀਓ, ਬੂਹਾ ਖੋਲ ਮਾਮਾ, ਲੰਗ ਲੁੰਗ ਜਾ ਨਾਲ ਗੁੰਡੇ ਦੇ, ਮੈਂ ਤਾਂ ਡਰ ਗਈ, ਮੈਨੂੰ ਲੱਗਾ ਅਸੀਂ ਤਾਂ ਠੰਡੀ ਚੀਜ਼ਾਂ ਖਾਣ ਲੈ ਗਏ, ਤੂੰ ਗਰਮ ਚਾਹ ਭੇਜ ਦੇਣਾ ਸਾਨੂੰ, ਬੰਦ ਕਰਤੀ ਚੂਰੀ ਇਹਨੂੰ, ਚਾਹ ਨੂੰ ਅਫਗਾਨੀ ਚਿਕਨ ਲਿਆਂਦਾ, ਪਰ ਠੰਡੇ ਕਿੰਨੇ ਲੈ ਗਏ, ਠੰਡੇ ਵਾਲੀ ਪੇਟੀ ਫੜਾ ਕਿੱਥੇ ਆ, ਆਹ ਪੇਟੀ ਆ ਮੈਂ ਲੈਣੀ, ਥੋੜੇ ਠੰਡੇ ਦੇ ਚਾਂਪਾ ਤਾਂ ਮੈਂ ਤੇਰੇ ਖਾ ਸਕਦਾ, ਚਿਕਨ ਤਾਂ ਮੈਂ ਖਾਣਾ ਨੀ, ਚਾਂਪਾ ਖਾ ਸਕਦੇ ਆ, ਅੱਛਾ ਹਾਈ ਕਮਾਂਡ ਦੀਆਂ ਚੂਰੀ ਖਾ ਗਏ ਜਾ ਫਿਰ ਆ ਗਿਆ, ਕੀ ਲੱਗਦਾ ਹੁਣ ਦੰਦ ਕੱਢ ਦਾਂਗੇ, ਹੈਗੇ ਇੱਦਾਂ ਦੇ ਆ ਚੀਜ਼ਾਂ ਤਾਂ ਬੜੀਆਂ ਪੀਣ ਵਾਲੀਆਂ ਨੇ, ਕੀ ਚਾਹੀਦਾ ਮਿੱਤਰੋ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਘੈਂਟ ਜਿਹਾ ਵਲੌਗ ਲੈ ਕੇ ਡਾਡੇ ਲਈ ਫਿਰ ਆਉਂਦੇ ਹਾਂ।
ਰਾਤੀ ਜਦੋਂ ਆਏ ਵਾਪਸ ਗੱਲਾਂ ਬਾਤਾਂ ਕਰਦੇ ਹਾਂ ਨੀਂਦ ਆ ਗਈ, ਪਤਾ ਹੀ ਨਹੀਂ ਲੱਗਾ ਆਹ ਲਾਸਟ ਸ਼ੋਟ ਜਿਹੜਾ ਮੈਂ ਉਹਦਾ ਨਾ ਇਹ ਰਾਤੀ ਬਣਾਇਆ ਹੀ ਨਹੀਂ ਗਿਆ, ਅਤੇ ਹੁਣ ਮੈਂ ਉੱਠਿਆ ਮੈਂ ਵਲੋਗ ਐਡਿਟ ਕਰਨ ਡਿਆ ਸੀ, ਅਤੇ ਮੈਂ ਕਿਹਾ ਚੱਲ ਧੰਨਵਾਦ ਕਰ ਦਈਏ ਜਿਹੜੇ ਭਰਾ ਸਾਡੇ ਨਾਲ ਜੁੜੇ ਆ, ਸਾਡੇ ਵਲੋਗ ਵੇਖਦੇ ਆ, ਹੈ ਨਾ, ਅਤੇ ਜਿਹੜੇ ਭਰਾ ਨਵੇਂ ਜੁੜੇ ਆ ਉਹ ਵਲੋਗ ਵੇਖ ਲੈਂਦੇ ਆ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਕਿਉਂਕਿ ਆਪਣੇ ਜਿੰਨੇ ਵੀ ਵਿਊ ਆਉਂਦੇ ਆ ਨੌਨ ਸਬਸਕ੍ਰਾਈਬਰ ਆਉਂਦੇ ਆ, ਜੇ 2 ਲੱਖ ਵਿਊ ਆਉਂਦਾ ਤਾਂ 1 ਲੱਖ ਵਿਊ ਨੌਨ ਸਬਸਕ੍ਰਾਈਬਰ ਆਉਣ ਡਿਆ ਅਤੇ 1 ਲੱਖ ਵਿਊ ਉੱਦਾਂ ਆਉਂਦਾ, ਤੁਸੀਂ ਆਪੇ ਹਿਸਾਬ ਲਾ ਲਓ ਕਿ ਜਿਹੜੇ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਨੂੰ ਕਰਨਾ ਚਾਹੀਦਾ ਵਲੋਗ, ਤੁਸੀਂ ਵੇਖ ਲੈਂਦੇ ਜੀ, ਹੈ ਨਾ, ਤੁਹਾਡੇ ਲਈ ਬਣਾਉਂਦਾ ਵਾ ਜੇ ਤੁਹਾਨੂੰ ਚੰਗੇ ਲੱਗਦੇ ਤੁਸੀਂ ਤਾਂ ਹੀ ਵੇਹਦੇ ਜੀ ਨਾ, ਅਤੇ ਇਹ ਕੰਮ ਕਰਕੇ ਰੱਖੋ, ਲਾਈਕ ਕਰਦਾ ਕਰੋ ਵੇਹਦੇ ਵੇਹਦੇ। ਕੱਲ੍ਹ ਮੈਨੂੰ ਉੱਥੇ ਮੈਂ ਕਿਹਾ 3 ਬੀਟ ਉੱਥੇ ਬਾਈ ਮਿਲੇ ਸੀ, ਉਹ ਮੈਂ ਅਗਲੇ ਵਲੋਗ ਤੁਹਾਨੂੰ ਗੱਲ ਦੱਸੂੰਗਾ, ਬਾਈਆਂ ਨੇ ਮੈਨੂੰ ਬੜਾ ਮਤਲਬ ਕਿ ਚਲੋ ਹਰ ਇੱਕ ਥਾਂ ਚਾਹੀਦਾ ਪਿਆਰ ਅਤੇ ਹਰ ਇੱਕ ਥਾਂ ਬਾਈ ਕਰਦੇ ਮਿਲਦੇ ਆ, ਪਰ ਉਹਨਾਂ ਵਿੱਚ ਕੁਛ ਬਾਈਆਂ ਨੇ ਇਹੋ ਜਿਹੀਆਂ ਗੱਲਾਂ ਦੱਸੀਆਂ ਜਿਹੜੀਆਂ ਸੁਣ ਕੇ ਉਹਨਾਂ ਨਾਲ ਗੱਲਾਂ ਕਰਕੇ ਬੜਾ ਵਧੀਆ ਫੀਲ ਹੋਇਆ, ਮੈਨੂੰ ਵੀ ਵਧੀਆ ਲੱਗਾ ਯਾਰ, ਉਹ ਤੁਹਾਨੂੰ ਅਗਲੇ ਵਲੋਗ ਦੱਸੂਗਾ ਕੀ ਗੱਲ ਕੀਤੀ ਬਾਈ ਨੇ, ਅਤੇ ਬਾਕੀ ਮਿਲਦੇ ਹਾਂ ਅਗਲੇ ਵਲੋਗ ਦੇ ਨਾਲ, ਠੀਕ ਹੈ ਮਿੱਤਰੋ, ਬਾਏ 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 ਬਾਏ। ਫਿਰ ਕਿਹਾ ਜਾਂਦਾ ਬੜੇ ਬਾਈ ਕਮੈਂਟ ਕਰਦੇ ਕਹਿੰਦੇ ਬਾਏ ਬਾਈ ਨਾ ਕਿਹਾ ਕਰ, ਰੋਜ਼ 'ਚ ਤੁਸੀਂ ਵਲੋਗ ਲੈ ਕੇ ਆਉਣਾ ਹੁੰਦਾ, ਕੋਈ ਨਹੀਂ ਮੇਰੀ ਜਾਨ ਇਹ ਵੀ ਆਦਤ ਢਾਲਾਂਗੇ, ਅਤੇ ਬਾਕੀ ਇੰਸਟਾਗ੍ਰਾਮ ਅਤੇ ਸਨੈਪਚੈਟ 'ਤੇ ਗੇੜਾ ਮਾਰਦੇ ਰਿਹਾ ਕਰੋ, ਮੈਂ ਪਿੱਛੇ ਆਈਡੀਆਂ ਤੋਂ ਬਾਅਦ ਮੈਂ ਕੀਤੀਆਂ ਹੁੰਦੀਆਂ ਮੈਨਸ਼ਨ, ਕਿਉਂਕਿ ਉਹ ਮੈਨਸ਼ਨ ਕਰਨ ਦਾ ਕਾਰਨ ਇਹੀ ਆ ਕਿ ਫੇਕ ਅਕਾਊਂਟ ਬੜੇ ਬਣੇ ਪਏ ਆ ਕਿ ਤੁਹਾਨੂੰ ਰੀਅਲ ਅਕਾਊਂਟ ਦਾ ਪਤਾ ਲੱਗ ਜਾਵੇ, ਤੁਸੀਂ ਉੱਥੇ ਵੀ ਕੁਛ ਨਾ ਕੁਛ ਵੇਖਦੇ ਰਹੋ, ਇੰਟਰਟੇਨਮੈਂਟ ਤੁਹਾਡਾ ਉੱਥੇ ਵੀ ਕਰਦੇ ਰਹੀਦਾ ਵਾ, ਹੈ ਨਾ, ਅਤੇ ਹੱਸਦੇ ਖੇਡਦੇ ਰਹੋ, ਜ਼ਿੰਦਗੀ ਇਹੋ ਹੀ ਆ ਬਸ, ਹੋਰ ਕੁਛ ਨਹੀਂ ਆ, ਠੀਕ ਹੈ, ਅਤੇ ਮੈਂ ਉਹ ਚੀਜ਼ ਕਰਦਾ ਹੀ ਰਹਿੰਦਾ ਵਾ ਕਿ ਹੈਗੇ ਪਾਸੇ ਆ ਰਹੀ ਲਾਸ਼ ਛੱਡ ਤਾਂ ਤੁਹਾਨੂੰ ਕੋਈ ਨਾ ਕੋਈ ਤੁਸੀਂ ਵੇਖਦੇ ਰਹਿੰਦੇ ਜੀ, ਹੈ ਨਾ, ਅਤੇ ਇੱਕ ਦੂਜੇ ਨਾਲ ਆਪਾਂ ਜੁੜੇ ਹਾਂ, ਜੀ ਮੇਰਾ ਵੀ ਲੱਗਾ ਰਹਿੰਦਾ ਕਮੈਂਟ ਪੜ੍ਹ ਕੇ, ਅਤੇ ਵਲੋਗ ਵੇਖ ਕੇ ਤੁਹਾਡਾ ਵੀ ਲੱਗਾ ਰਹਿੰਦਾ, ਤਾਂ ਕਰਕੇ ਕਹਿੰਦਾ ਘੈਂਟ ਜਿਹਾ ਕਮੈਂਟ ਕਰ ਜਾ ਕਰੋ, ਇੱਕ ਚੰਗੀ ਮਾੜੀ ਗੱਲ ਦੱਸ ਜਾ ਕਰੋ ਕਿ ਬਾਈ ਆਹ ਚੀਜ਼ ਤੇਰੀ ਸਹੀ ਨਹੀਂ, ਇਹਨੂੰ ਸਹੀ ਕਰ ਲਾ ਜਾਂ ਕਿੱਦਾਂ, ਹਰ ਇੱਕ ਨੇ ਆਪਣੀ ਰਾਏ ਦੇਣੀ ਹੁੰਦੀ ਯਾਰ, ਆਪਣੀ ਸੋਚ ਦੇ ਹਿਸਾਬ ਨਾਲ, ਹੈ ਨਾ, ਮੇਰੀ ਸੋਚ ਜੋ ਆ ਮੈਂ ਉਸ ਹਿਸਾਬ ਨਾਲ ਵਲੋਗ ਬਣਾਉਂਦਾ ਰਹਿੰਦਾ ਵਾ, ਤੁਹਾਡੀ ਸੋਚ ਜਿੱਦਾਂ ਦੀ ਤੁਸੀਂ ਉਸ ਹਿਸਾਬ ਨਾਲ ਕਮੈਂਟ ਕਰ ਦੇ ਦਿੰਦੇ ਜੀ, ਹੈ ਨਾ, ਠੀਕ ਹੈ ਮੇਰੀ ਜਾਨ, ਮਿਲਦੇ ਹਾਂ ਨਵੇਂ ਵਲੋਗ ਦੇ ਨਾਲ।